My name's Manjeet Kaur. And my name is Gurnaam Singh. Welcome Welcome to to the the One One Show. Show. ਵਾਹਿਗੁਰੂ Waheguru ਜੀ Ji ਕਾ Ka ਖਾਲਸਾ Khalsa, ਵਾਹਿਗੁਰੂ Waheguru ਜੀ Ji ਕੀ Ki ਫਤਿਹ। Fateh. ਇੱਕ ਬਹੁਤ ਨਿੱਘਾ ਸਵਾਗਤ ਆ ਵਨ ਸ਼ੋ ਲਾਈਵ, ਜਿੱਥੇ ਵੀ ਤੁਸੀਂ ਪੰਜਾਬ ਬ੍ਰੌਡਕਾਸਟਿੰਗ ਚੈਨਲ ਤੇ ਦੁਨੀਆ ਭਰ ਦੇਖਦੇ ਆ। ਹਮੇਸ਼ਾ ਦੀ ਤਰ੍ਹਾਂ ਅਸੀਂ ਕਮਿਊਨਿਟੀ ਵਾਸਤੇ ਜਿਹੜੇ ਔਖੇ ਔਖੇ ਸਬਜੈਕਟਸ ਉਹਨੂੰ ਆਪਾਂ ਲਿਆਈਦੇ ਆ। ਅੱਜ ਵੀ ਇੱਕ ਬਹੁਤ ਹੀ ਇੱਕ ਔਖਾ ਸਬਜੈਕਟ ਹੈਗਾ, ਇਹਦੇ ਬਾਰੇ ਗੱਲ ਕਰਨੀ ਵੀ ਔਖੀ ਹੈਗੀ ਆ। ਅੱਜ ਅਸੀਂ ਜਿਹੜੇ ਪੰਜਾਬ ਤੋਂ ਸਟੂਡੈਂਟ ਆਉਂਦੇ ਆ, ਇੰਟਰਨੈਸ਼ਨਲ ਸਟੂਡੈਂਟਸ, ਬਹੁਤੀ ਜਿਹੜੇ UK ਦੇ ਵਿੱਚ ਜਾਂ ਕੈਨੇਡਾ, ਨਾਰਥ ਅਮਰੀਕਾ ਦੇ ਵਿੱਚ ਆਉਂਦੇ ਆ, ਉਹਨਾਂ ਦੇ ਬਾਰੇ ਗੱਲ ਕਰਨੀ ਆ। ਜੇ ਆਪਾਂ ਡੇਟਾ ਦੇਖੀਏ ਤਾਂ ਪਿਛਲੇ ਸਾਲ UK ਦੇ ਵਿੱਚ 7 ਲੱਖ ਇੰਟਰਨੈਸ਼ਨਲ ਸਟੂਡੈਂਟ ਇਸ ਕੰਟਰੀ 'ਚ ਪੜ੍ਹਦੇ ਸੀਗੇ, ਬੜੀ ਵੱਡੀ ਗਿਣਤੀ ਆ। ਔਰ ਉਹਨਾਂ ਚੋਂ 4.5 ਲੱਖ 450,000 ਆਏ ਸੀ ਸਟੱਡੀ ਵੀਜ਼ਾ ਤੇ, ਐਂਡ ਉਹਨਾਂ ਚੋਂ ਸਭ ਤੋਂ ਜ਼ਿਆਦਾ ਹੈਗੇ ਆ ਇੰਡੀਆ ਤੋਂ, ਚਾਈਨਾ ਤੋਂ, ਲੇਕਿਨ ਅੱਧੇ ਤੋਂ ਤੱਕ ਇੰਡੀਆ ਚਾਈਨਾ ਤੋਂ ਸਟੂਡੈਂਟ ਹੁੰਦੇ ਆ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਇੱਕ ਤੋਂ ਕਾਫੀ ਇੰਟਰਸਟਿੰਗ ਡੇਟਾ ਹੈਗਾ। ਇੱਕ ਤਾਂ ਹੈ ਵੀ ਪੰਜਾਬ ਸਟੇਟ ਇੰਡੀਆ ਤੋਂ ਸਭ ਤੋਂ ਵਨ ਆਫ ਦਾ ਸਮਾਲੈਸਟ ਆ। ਜੇ ਪੋਪੂਲੇਸ਼ਨ ਦੇਖੀਏ 30 ਮਿਲੀਅਨ ਪੋਪੂਲੇਸ਼ਨ ਮਸੀਂ ਆ, ਪਰ ਪੰਜਾਬ ਤੋਂ ਸਭ ਤੋਂ ਜ਼ਿਆਦਾ ਸਟੂਡੈਂਟ ਬਾਹਰ ਜਾ ਰਹੇ ਆ। ਇਹ ਐਸਟੀਮੇਟ ਹੈ ਵੀ ਪਿਛਲੇ ਸਾਲ 30,000 ਸਟੂਡੈਂਟਸ ਬਾਹਰ ਗਏ ਸੀ ਵੀਜ਼ਿਆਂ ਤੇ। ਔਰ ਇੱਕ ਹੋਰ ਕਮਾਲ ਦੀ ਗੱਲ ਇਹ ਆ ਵੀ ਕਹਿੰਦੇ ਜਿੱਥੇ ਪੰਜਾਬ ਤੋਂ ਬਾਹਰ ਸਟੂਡੈਂਟ ਜਾ ਰਹੇ ਆ, ਤਾਂ ਕਹਿੰਦੇ ਪੰਜਾਬ ਇੰਟਰਨੈਸ਼ਨਲ ਸਟੂਡੈਂਟ ਜੋ ਹਿੰਦੁਸਤਾਨ ਚ ਆਉਂਦੇ ਆ ਤਾਂ ਸਭ ਤੋਂ ਜ਼ਿਆਦਾ ਪੰਜਾਬ ਚ ਆਉਂਦੇ ਆ। ਸੋ ਇਹ ਇਦਾਂ ਲੱਗਦਾ ਵੀ ਜਿੱਦਾਂ ਕਿਸੇ ਦਾ ਸਵੈਪ ਹੁੰਦਾ, ਇੰਟਰਨੈਸ਼ਨਲ ਸਟੂਡੈਂਟ ਪੰਜਾਬ ਜਾ ਰਹੇ ਆ ਤਾਂ ਪੰਜਾਬ ਦੇ ਜਿਹੜੇ ਵਿਦਿਆਰਥੀ ਆ ਉਹ ਬਾਹਰ ਜਾ ਰਹੇ ਆ। ਇਹਦੇ ਬਾਰੇ ਵੀ ਆਪਾਂ ਚਰਚਾ ਕਰ ਸਕਦੇ ਹਾਂ ਕਿ ਡੈਮੋਗ੍ਰਾਫੀ ਕਿੱਦਾਂ ਚੇਂਜ ਹੋ ਰਹੀ ਆ। ਪਰ ਇਹ ਬਿਲਕੁਲ ਸੱਚ ਆ ਵੀ ਜਿਹੜੇ ਪੰਜਾਬੀ ਲੋਕ ਆ, ਅਸੀਂ ਦੁਨੀਆ 'ਚ ਖਿਲ ਰਹੇ ਆ। ਵੀ ਆਰ ਡਾਇਨਾਮਿਕ ਕਮਿਊਨਿਟੀ। ਸੋ ਸਾਨੂੰ ਇਹਦੇ 'ਚ ਕੋਈ ਬਾਹਲੀ ਚਿੰਤਾ ਨਹੀਂ ਹੋਣੀ ਚਾਹੀਦੀ ਵੀ ਸਾਡੇ ਜਿਹੜੇ ਬੱਚੇ ਆ ਉਹ ਕਹਿੰਦੇ ਵੀ ਅਸੀਂ ਵੀ ਬਾਹਰ ਐਜੂਕੇਸ਼ਨ ਲੈਣਾ। ਚੰਗੀ ਗੱਲ ਆ, ਡਿਵੈਲਪਮੈਂਟ ਲੈਣੀ, ਐਜੂਕੇਸ਼ਨ ਲੈਣਾ, ਪਰ ਰਿਐਲਿਟੀ ਕੁਝ ਹੋਰ ਹੁੰਦੀ ਆ। ਕਿਉਂਕਿ ਜਦੋਂ ਉਹ ਪਟਿਆਲਾ ਉੱਥੇ ਲੁਧਿਆਣੇ ਜਾ ਕੇ ਏਜੰਟਾਂ ਕੋਲ ਜਾਂਦੇ ਆ, ਜਦੋਂ ਵੀਜ਼ੇ ਜਾਂ ਆਈਲੈਟਸ ਕਰਦੇ ਆ, ਉਦੋਂ ਤਾਂ ਉਹਨਾਂ ਨੂੰ ਇੰਜ ਲੱਗਦਾ ਵੀ ਉਹ ਸਾਗਾ ਹੀ ਆ, ਸਵਰਗ ਹੀ ਹੈਗਾ। ਪਰ ਜੇ ਪਿਛਲੀ ਗੱਲ ਦੇਖੀਏ ਤਾਂ ਕੁਝ ਹੋ ਰਿਹਾ। ਪਿਛਲੇ ਸਾਲ ਇੱਕ ਆਰਟੀਕਲ ਪਬਲਿਸ਼ ਹੋਈ ਸੀਗੀ ਦ ਕੈਨੇਡੀਅਨ ਬਾਜ਼ਾਰ, ਜਿਸ ਦੇ ਵਿੱਚ ਇੱਕ ਬਹੁਤ ਵੱਡੀ ਇਸ਼ੂ ਰੇਜ਼ ਕੀਤਾ ਸੀ। ਉਹਦੇ ਵਿੱਚ ਸੈਕਸ਼ੂਅਲ ਐਕਸਪਲੋਇਟੇਸ਼ਨ ਆਫ ਪੰਜਾਬੀ ਗਰਲ ਸਟੂਡੈਂਟਸ, ਜਿਨ੍ਹਾਂ ਦੇ ਵਿੱਚੋਂ ਬਹੁਤ ਜ਼ਿਆਦਾ ਗਿਣਤੀ ਸਿੱਖ ਵੀ ਹੈਗੇ, ਹਿੰਦੂ ਵੀ ਸਾਡੀਆਂ ਲੜਕੀਆਂ। ਤੇ ਇਹ ਉਹ ਰਿਸਰਚ ਹੀ ਇੱਕ ਆਪਣੀ ਭੈਣ ਆ ਸੁੰਦਰ ਸਿੰਘ, ਉਹਨਾਂ ਦਾ ਨਾਂ ਆ, ਟੋਰਾਂਟੋ ਦੇ ਬੇਸਡ ਹੈਗੇ, ਐਲਸਪਥ ਹਾਊਸ ਸੈਂਟਰ ਆ। ਤਾਂ ਉਹਨਾਂ ਨੇ ਇਹ ਦੱਸਿਆ ਸੀ ਵੀ ਇੰਟਰਨੈਸ਼ਨਲ ਸਟੂਡੈਂਟਸ ਜੋ ਕੈਨੇਡਾ ਜਾ ਰਹੇ ਆ, ਟੋਰਾਂਟੋ ਏਰੀਆ, ਇੱਥੇ ਬ੍ਰਿਟਿਸ਼ BC ਦੇ ਵਿੱਚ, ਕਹਿੰਦੇ ਉਹ ਜੋ ਪਿੰਪਸ ਹੈਗੇ ਆ, ਜਿਹੜੇ ਲੋਕ ਉਹਨਾਂ ਤੇ ਸ਼ਿਕਾਰ ਖੇਡਦੇ ਆ, ਤਾਂ ਯੂਨੀਵਰਸਿਟੀਆਂ ਦੇ ਕੈਂਪਸਿਸ ਦੇ ਬਾਹਰ, ਸਟਰੀਟ ਕਾਰਨਰਸ, ਬੱਸ ਸਟੈਂਡਸ, ਵਰਕ ਪਲੇਸਿਸ, ਈਵਨ ਰਿਲੀਜੀਅਸ, ਈਵਨ ਗੁਰਦੁਆਰਿਆਂ ਦੇ ਬਾਹਰ ਵੀ, ਉੱਥੋਂ ਵੀ ਕਹਿੰਦੇ ਕੈਨੇਡਾ ਦੇ ਵਿੱਚ ਇਹ ਉਹਨਾਂ ਦਾ ਤਾਂ ਸ਼ਿਕਾਰ ਖੇਡਦੇ ਆ। ਤਾਂ ਕਈ ਤਾਂ ਉਹਨਾਂ ਨੂੰ ਧੱਕਿਆ ਗਿਆ ਇਸ ਸੈਕਸ ਟ੍ਰੇਡ ਦੇ ਵਿੱਚ, ਕਿਉਂਕਿ ਕਈ ਵਾਰੀ ਸ਼ਾਇਦ ਉਹਨਾਂ ਕੋਲ ਪੈਸਾ ਨਾ ਹੋਵੇ, ਮਜਬੂਰ ਹੈਗੀਆਂ, ਤਾਂ ਕਈ ਵਾਰੀ ਉਹਨਾਂ ਨੂੰ ਗਰੂਮ ਕੀਤਾ ਜਾਂਦਾ। ਤਾਂ ਆਪਾਂ ਇਹਦੇ ਬਾਰੇ ਵੀ ਗੱਲ ਕਰੂੰਗੇ। ਤੇ ਕਹਿੰਦੇ ਵੀ ਜਿਹੜੀ ਪ੍ਰੋਬਲਮ ਹੈਗੀ ਆ, ਇਹਦਾ ਮੁੱਖ ਰੀਜ਼ਨ ਤਾਂ ਕਈ ਕੰਪਲੈਕਸ ਹੈਗੇ ਆ, ਪਰ ਕਹਿੰਦੇ ਉਹ ਜਿਹੜੇ ਬੱਚੀਆਂ ਆਉਂਦੀਆਂ ਆ ਉਹ ਪਹਿਲੀ ਵਾਰ ਕੈਨੇਡਾ ਚ ਆਉਂਦੇ ਤਾਂ ਕਾਫੀ ਵਨਰੇਬਲ ਹੁੰਦੇ ਆ। ਤਾਂ ਉਹਨਾਂ ਕੋਲ ਸ਼ਾਇਦ ਜਿਹੜੇ ਆਈਸੋਲੇਟਿਡ ਜ਼ਿਆਦਾ, ਜਿਹਨਾਂ ਕੋਲ ਫੈਮਿਲੀ ਸਪੋਰਟ ਨਹੀਂ ਹੈਗੀ, ਤਾਂ ਉਹਨਾਂ ਤੋਂ ਇਹ ਸ਼ਿਕਾਰ ਖੇਡਿਆ ਜਾਂਦਾ। ਤੇ ਇਹ ਵੀ ਦੱਸਿਆ ਗਿਆ ਰਿਪੋਰਟ ਦੇ ਵਿੱਚ ਵੀ ਕਈ ਜਿਹੜੀਆਂ ਲੜਕੀਆਂ ਆ ਉਹ ਆਪ ਖੁਦ ਇਸ ਟ੍ਰੇਡ ਦੇ ਵਿੱਚ ਵਿਲਿੰਗਲੀ ਵੀ ਆਉਂਦੀਆਂ, ਔਰ ਸ਼ਾਇਦ ਉਹ ਪੈਸਾ ਵੀ ਕਮਾਉਂਦੀਆਂ, ਜਾਂ ਜਿੱਦਾਂ ਗਰਲਫ੍ਰੈਂਡ ਬਣੀਆਂ, ਜਿੱਦਾਂ ਵੀ ਹੈਗਾ। ਤੇ ਜਿਹੜੇ ਉਹਨਾਂ ਨੂੰ ਪਿੱਛੇ ਹੈਗੇ ਆ ਗੈਂਗਸਟਰ, ਉਹ ਵੀ ਆਪਣੇ ਪੰਜਾਬੀ ਹੈਗੇ ਆ। ਹਾਂਜੀ, ਤੇ ਉਹਨਾਂ ਨੂੰ ਪਹਿਲਾਂ ਬੜਾ ਉਹਨੂੰ ਗਿਫਟਸ ਦੇਣੀਆਂ, ਸਾਨੂੰ ਪਤਾ ਆ। ਆਪਾਂ ਅੱਜ ਗੱਲ ਕਰੂੰਗੇ ਸੈਕਸ ਐਕਸਪਲੋਇਟੇਸ਼ਨ ਤੇ ਇਹਦੇ ਨਾਲ ਇਹ ਵੀ ਗੱਲ ਹੈਗੀ ਆ, ਪਰ ਹੋਰ ਵੀ ਬਹੁਤ ਇਸ਼ੂਜ਼ ਹੈਗੇ ਆ ਅੱਜ ਕੱਲ। ਜੇ ਤੁਸੀਂ ਕਿਸੇ ਵੀ UK ਦੇ ਸ਼ਹਿਰ ਚਲ ਜਾਓ ਜਿੱਥੇ ਯੂਨੀਵਰਸਿਟੀ ਟਾਊਨ ਆ, ਤੇ ਤੁਹਾਨੂੰ ਆਪਣੇ ਇੰਡੀਅਨ ਸਟੂਡੈਂਟਸ ਮਿਲੂਗੇ। ਤੇ ਠੀਕ ਆ, ਕਈ ਚੰਗੀ ਪੜ੍ਹਾਈ ਕਰਦੇ ਆ, ਦੇ ਅਡਾਪਟ ਵੈਲ, ਪਰ ਕਈਆਂ ਲਈ ਬਹੁਤ ਔਖਾ ਹੋ ਜਾਂਦਾ, ਲੈਂਗੁਏਜ ਪ੍ਰੋਬਲਮਸ ਹੋ ਜਾਂਦੀਆਂ, ਡਿਫਰੈਂਟ ਸੋਸ਼ਲ ਨੋਰਮਸ, ਤੇ ਉਹਦੇ ਤੇ ਕਈ ਵਾਰੀ ਹੋਮ ਸਿੱਖ ਹੋ ਜਾਂਦੇ ਆ। ਹੁਣ ਤੁਸੀਂ ਇੰਨੀ ਦੂਰ ਗਏ ਆ, ਤੇ ਇਹਦੇ ਬਾਰੇ ਵੀ ਹੁੰਦਾ। ਇੱਕ ਨਸਲਵਾਦ ਵੀ ਇੱਥੇ, ਕਿਉਂਕਿ ਹੋ ਸਕਦਾ ਉਹਨਾਂ ਨੇ ਇਹ ਪੜ੍ਹਿਆ ਵੀ ਵੈਸਟ ਦੇ ਵਿੱਚ ਬੜੀ ਡੈਮੋਕ੍ਰੇਸੀ ਆ, ਇੱਥੇ ਬੜੇ ਸਿਵਲਾਈਜ਼ਡ ਲੋਕ ਆ, ਪਰ ਜਦੋਂ ਇੱਥੇ ਆਉਂਦੇ ਤਾਂ ਇੱਥੇ ਨਸਲਵਾਦ ਵੀ ਹੁੰਦੀ ਆ, ਕਈ ਕਿਸਮ ਦੀ ਹੁੰਦੀ ਆ। ਇੱਕ ਤਾਂ ਹਿਡਨ ਆ,
ਤੇ ਇੱਕ ਹੈਗੀ ਆ ਜਿਹੜੀ ਡਾਇਰੈਕਟ, ਤੇ ਕਈ ਵਾਰੀ ਯੂਨੀਵਰਸਿਟੀਆਂ ਦੇ ਵਿੱਚ ਉਹ ਹਿਡਨ ਹੁੰਦੀ ਆ, ਉਹ ਪਤਾ ਨਹੀਂ ਲੱਗਦਾ ਉਹਨਾਂ ਨੂੰ। ਤੇ ਇਹ ਵੀ ਹੁੰਦਾ ਵੀ ਉਹਨਾਂ ਕਈ ਵਾਰੀ ਐਕਸਪੈਕਟੇਸ਼ਨ ਦਾ ਵੀ ਅਸੀਂ ਇੱਥੇ ਆ ਕੇ ਹੋ ਸਕਦਾ ਜੋ ਉਹਨਾਂ ਨੇ ਪੰਜਾਬ ਦੇ ਵਿੱਚ ਐਜੂਕੇਸ਼ਨ ਸਿਸਟਮ ਐਕਸਪੀਰੀਅੰਸ ਕੀਤਾ ਤਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਕਾਫੀ ਫਰਕ ਹੁੰਦਾ, ਉਹਦੇ ਤੇ ਵੀ ਸਟਰਗਲ ਕਰਨਾ ਹੈ। ਫਾਈਨਾਂਸ ਦੀ ਗੱਲ ਆਪਾਂ ਕੀਤੀ ਆ, ਆਈਸੋਲੇਸ਼ਨ ਦੀ ਗੱਲ ਹੈਗੀ ਆ ਬਹੁਤਾ। ਹੁਣ ਅਸੀਂ ਇੱਥੇ ਯੂਨੀਵਰਸਿਟੀ ਵਾਰਿਕ ਦੇ ਵਿੱਚ ਜਦੋਂ ਦੇਖਦੇ ਹਾਂ, ਇੱਥੇ ਇੰਡੀਅਨ ਸਟੂਡੈਂਟਸ ਵੀ ਬਹੁਤ ਆ ਤੇ ਚਾਈਨੀਜ਼ ਸਟੂਡੈਂਟਸ ਵੀ ਬਹੁਤ ਆ, ਤੇ ਪਰ ਜਦੋਂ ਦੇਖੀਏ ਉਹ ਵੱਖਰੇ ਹੁੰਦੇ ਆ, ਆਈਸੋਲੇਟਡ ਕਾਫੀ ਹੁੰਦੇ ਆ, ਇੰਟੀਗ੍ਰੇਟ ਆਪਣੇ ਗਰੁੱਪਾਂ 'ਚ ਰਹਿੰਦੇ ਆ। ਚਲੋ ਉਹਦੇ ਵਿੱਚੋਂ ਤੁਹਾਨੂੰ ਇੱਕ ਚੰਗੀ ਗੱਲ ਵੀ ਮਿਲ ਜਾਂਦੀ ਆ, ਪਰ ਉਹਦੇ 'ਚੋਂ ਤੁਸੀਂ ਆਈਸੋਲੇਟ ਵੀ ਹੋ ਜਾਂਦੇ ਆ। ਐਂਡ ਇਹਦੇ ਨਾਲ ਮੈਂਟਲ ਹੈਲਥ ਇਸ਼ੂਜ਼ ਵੀ ਬਹੁਤ ਜ਼ਿਆਦਾ ਆ, ਜਿਹੜੇ ਕਿ ਸਾਡੀ ਕਮਿਊਨਿਟੀ 'ਚ ਉਦਾਂ ਹੀ ਅਸੀਂ ਡਰਦੇ ਆ ਗੱਲ ਇਹਦੇ ਬਾਰੇ। ਸੋ ਬਹੁਤ ਇਸ਼ੂਜ਼ ਮਨਜੀਤ ਹੈਗੇ ਆ। ਤਾਂ ਅੱਜ ਜਿਹੜੇ ਸਾਡੇ ਗੈਸਟ ਆ ਉਹ ਆਪਣੇ ਆਪਣੇ ਤਰੀਕੇ ਦੇ ਨਾਲ ਕਾਫੀ ਤੇ ਉਹਨਾਂ ਦੀ ਇਨਸਾਈਟਸ ਹੈਗੀਆਂ। ਸੋ ਆਈ ਥਿੰਕ ਵੀ ਸ਼ੁਡ ਇੰਟਰੋਡਿਊਸ ਆਵਰ ਗੈਸਟ ਐਂਡ ਦੈਨ ਵੀਲ ਗੈਟ ਔਨ। ਯਾ, ਸੋ ਸਭ ਤੋਂ ਪਹਿਲਾਂ ਮੈਂ ਮੇਰੇ ਵੀਰ ਭਾਈ ਮੋਹਨ ਸਿੰਘ ਫਰਮ ਦ ਸਿੱਖ ਅਵੇਅਰਨੈਸ ਸੁਸਾਇਟੀ, ਉਹਨਾਂ ਨੂੰ ਮੈਂ ਵੈਲਕਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਮੋਹਨ ਸਿੰਘ ਜੀ ਇਸ ਫੀਲਡ ਦੇ ਵਿੱਚ ਬਹੁਤ ਸਮੇਂ ਤੋਂ ਕੰਮ ਕਰਦੇ ਆ, ਸੈਕਸ਼ੂਅਲ ਐਕਸਪਲੋਇਟੇਸ਼ਨ, ਔਰ ਇਹ ਕੈਨੇਡਾ ਦੇ ਵਿੱਚ ਵੀ, ਯੂਕੇ ਦੇ ਵਿੱਚ ਵੀ, ਔਰ ਇਹਨਾਂ ਦੱਸਣ ਕਿ ਸਾਨੂੰ ਕੁਝ ਕੇਸਿਸ ਜਿਹੜੇ ਹੈਗੇ ਆ ਵੀ ਕੀ ਐਕਸਪੀਰੀਅੰਸ ਕੀ ਹੈਗੀ ਉਹ ਬੱਚੀਆਂ ਸਾਡੀਆਂ ਭੈਣਾਂ ਦੀ, ਬੱਚੀਆਂ ਦੀ। ਤੇ ਨਾਲ ਹੀ ਸਾਡੀ ਭੈਣ ਜੀ ਪਲਵਿੰਦਰ ਕੌਰ ਸੋਨ ਫਰਮ ਦ ਸਿੱਖ ਵਿਮਨਸ ਅਲਾਈਅੰਸ ਈਸਟ ਲੰਡਨ ਤੋਂ। ਭੈਣ ਜੀ ਤੁਹਾਨੂੰ ਵੀ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭੈਣ ਜੀ ਨੇ ਹੀ ਇਹ ਇਸ਼ੂ ਮੇਰੇ ਨਾਲ ਰੇਜ਼ ਕੀਤਾ ਸੀ, ਔਰ ਇਹ ਕਾਫੀ ਸਮੇਂ ਤੋਂ ਇਸ ਫੀਲਡ ਦੇ ਵਿੱਚ ਕੰਮ ਕਰਦੇ ਆ। ਸੋ ਇਹਨਾਂ ਦੀ ਐਕਸਪੀਰੀਅੰਸ ਵੀ ਆਪਾਂ ਲਵਾਂਗੇ। ਐਂਡ ਲਾਸਟ ਬਟ ਨਾਟ ਲੀਸਟ ਸਾਡੀ ਛੋਟੀ ਭੈਣ ਨਿਮਰਤਾ ਕੌਰ ਬਾਹੀਆ। Nimrata, welcome to the show as well. Waheguru Ji Ka Khalsa. Waheguru Ji Ka Fateh. So Nimrata is on the front line, if you like, because she's a course director. She's a lecturer in childhood and youth and education at Coventry, and she deals with a lot of international students. And so ਇਹਨਾਂ ਨੇ ਥੋੜਾ ਜਿਹਾ ਜੋ ਯੂਨੀਵਰਸਿਟੀ ਪਰਸਪੈਕਟਿਵ ਵੀ ਦੇਣਗੇ। ਸੋ ਆਓ ਜੀ ਆਪਾਂ ਹੁਣ ਮੋਹਨ ਸਿੰਘ ਜੀ, ਮੈਂ ਤੁਹਾਡੇ ਤੋਂ ਸ਼ੁਰੂ ਕਰੂੰਗੀ। ਜਦੋਂ ਆਪਾਂ ਗੱਲ ਕਰਦੇ ਹਾਂ ਐਕਸਪਲੋਇਟੇਸ਼ਨ ਦੀ ਤੇ ਗਰੂਮਿੰਗ ਦੀ, ਤੁਸੀਂ ਇਸ ਫੀਲਡ ਵਿੱਚ ਕਾਫੀ ਕੰਮ ਕੀਤਾ ਆ, ਤਾਂ ਤੁਸੀਂ ਕਿੱਦਾਂ ਇਹਨੂੰ ਦੇਖਦੇ ਆ, ਕਿੰਨੀ ਵੱਡੀ ਪ੍ਰੋਬਲਮ ਆ ਇਹ? ਦੇਖੋ, ਅਸੀਂ ਤੇ ਕੈਨੇਡਾ ਵਿੱਚ ਫਰਸਟ ਹੈਂਡ ਐਕਸਪੀਰੀਅੰਸ ਕੀਤਾ 2015 ਦੇ ਵਿੱਚ। ਆਪਾਂ ਇੱਥੇ ਇੱਕ ਕਾਲਜ ਆ, ਸ਼ੈਰੀਡਨ ਕਾਲਜ, ਆਪਣੇ ਟੋਰਾਂਟੋ ਦੇ ਵਿੱਚ, ਬਰੈਂਪਟਨ ਦੇ ਵਿੱਚ, ਤੇ 90% ਸਟੂਡੈਂਟ ਜਿਹੜੇ ਸੀ ਇੰਡੀਆ ਤੋਂ ਸੀਗੇ। ਉੱਥੇ ਅਸੀਂ ਦੋ ਤਿੰਨ ਪ੍ਰੋਗਰਾਮ ਦਿੱਤੇ ਸੀਗੇ, ਤੇ ਉੱਥੋਂ ਯੂਥ ਨੇ ਵਿੱਚੋਂ ਸਾਨੂੰ ਦੱਸਿਆ ਸੀਗਾ ਕਿ ਇੱਕ ਤਾਂ ਬਹੁਤ ਵੱਡੀ ਪ੍ਰੋਬਲਮ ਸੀ, ਕੰਮ ਨਹੀਂ ਸੀ ਮਿਲਦੇ ਉੱਥੇ। 20 ਘੰਟਿਆਂ ਵਿੱਚ ਉਹਨਾਂ ਦੇ ਪੈਸੇ ਨਹੀਂ ਸੀ ਪੂਰੇ ਹੁੰਦੇ, ਕੋਰਸ ਦੇ ਪੈਸੇ ਨਹੀਂ ਸੀ ਪੂਰੇ ਹੁੰਦੇ। ਤੇ ਉਹਦੇ ਥਰੂ ਜਦੋਂ ਅਸੀਂ ਯੂਥ ਦੇ ਨਾਲ ਗੱਲਾਂ ਕਰਦੇ ਸੀ, ਸਾਨੂੰ 3 ਬੱਚੀਆਂ ਦੇ ਕੇਸ ਆਏ ਸੀ ਜਿਹੜੇ ਕਿ ਬਰੈਂਪਟਨ ਦੇ ਵਿੱਚ ਰਹਿੰਦੇ ਸੀ, ਸ਼ੈਰੀਡਨ ਕਾਲਜ ਪੜ੍ਹਦੇ ਸੀਗੇ, ਪਰ ਉਹ ਆਪਣਾ ਫਰਾਈਡੇ ਰਾਤ ਨੂੰ ਉਹਨਾਂ ਨੇ ਮੌਂਟਰੀਅਲ ਚਲ ਜਾਣਾ ਤੇ ਮੁੜ ਕੇ ਮੰਡੇ ਸਵੇਰ ਨੂੰ ਆਉਣਾ, ਤੇ ਉਹ ਆਪਣਾ ਉੱਥੇ ਸਰੀਰ ਵੇਚ ਰਹੀਆਂ ਸੀਗੀਆਂ। ਤੇ ਕਈ ਘਰਾਂ ਵਿੱਚ ਅਸੀਂ ਗਏ ਆ ਉੱਥੇ, ਜਿੱਦਾਂ ਕਰਕੇ ਸਟੂਡੈਂਟ ਪਹਿਲੀ ਵਾਰੀ ਉਹਨਾਂ ਨੇ ਇਦਾਂ ਦਾ ਲੈਕਚਰ ਸੁਣਿਆ ਸੀਗਾ। ਤੇ ਕਈ ਅਸੀਂ ਬੱਚੀਆਂ ਨੂੰ ਮਿਲਣ ਗਏ ਜਿਹੜੀਆਂ ਬੇਸਮੈਂਟਾਂ ਵਿੱਚ ਰਹਿ ਰਹੀਆਂ ਸੀਗੀਆਂ, ਤੇ ਕਰੀਬਨ 20 ਬੱਚੀਆਂ ਇੱਕ ਬੇਸਮੈਂਟ ਦੇ ਵਿੱਚ, ਤੇ ਉਹਨਾਂ ਦੀ ਐਕਸਪਲੋਇਟੇਸ਼ਨ ਜਿਹੜੇ ਉਹ ਟੈਨੈਂਟਸ ਆ ਉਹ ਕਰ ਰਹੇ ਸੀਗੇ। ਤੇ ਦੂਸਰੀ ਵੱਡੀ ਗੱਲ ਸੀ ਕਿ ਗੁਰਦੁਆਰਿਆਂ ਵਿੱਚ ਜਿਹੜੇ ਆਪਣੇ ਗੁਰਦੁਆਰੇ ਉੱਥੇ ਹੈਗੇ ਆ, ਉਹ ਸਟੂਡੈਂਟਸ ਨੂੰ ਵੈਲਕਮ ਨਹੀਂ ਸੀ ਕਰਦੇ। ਤੇ ਕਾਫੀ ਉੱਥੇ ਬਹੁਤ ਜ਼ਿਆਦਾ ਸਟੂਡੈਂਟਸ ਦੀ ਪ੍ਰੋਬਲਮ ਜਿਹੜੀ ਅਸੀਂ ਫੇਸ ਕੀਤੀ ਉਹ 3 ਬੱਚੀਆਂ ਦੇ ਨਾਲ, ਪਿਓਰਲੀ ਬਿਕੋਜ਼ ਉਹਨਾਂ ਦੀ ਮਾਇਆ ਤੌਰ ਤੇ। ਬਾਕੀ 2 ਕੇਸ ਅਸੀਂ ਵੀ ਸੁਣੇ ਸੀ ਜਿੱਥੇ ਉਹ ਬੱਚੀਆਂ ਦੇ ਨਾਲ ਫੋਨ ਤੇ ਗੱਲ ਹੋਈ ਸੀ, ਪਰ ਫੇਸ ਟੂ ਫੇਸ ਨਹੀਂ ਗੱਲ ਹੋਈ। ਜਿਹੜੀਆਂ ਆਈਆਂ ਸੀ ਪੜ੍ਹਨ ਇੱਥੇ ਆਪਣੇ ਯੋਕ ਕਾਲਜ ਦੇ ਵਿੱਚ, ਤੇ ਉਹਨਾਂ ਨੂੰ ਕਿਸੇ ਨੇ ਆਪਣੇ ਹੱਥੀਂ ਲੈ ਕੇ ਤੇ ਉਧਰ ਐਡਮਿੰਟਨ ਨਾਲ ਲੈ ਗਿਆ ਦੂਜੇ ਪਾਸੇ, ਤੇ ਉਹਨਾਂ ਦਾ ਬਹੁਤ ਅਬਿਊਜ਼ ਹੋ ਰਿਹਾ ਸੀਗਾ। ਤੇ ਫਿਰ ਅਸੀਂ ਸਿੰਘਾਂ ਨੂੰ, ਉੱਥੇ ਐਡਮਿੰਟਨ ਵਾਲਿਆਂ ਨੂੰ, ਸਿੰਘਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਬੱਚੀਆਂ ਦੀ ਉੱਥੇ ਹੈਲਪ ਕਰੋ, ਤੇ ਉਹਨਾਂ ਨੇ ਉੱਥੇ ਬੱਚਿਆਂ ਨੂੰ ਉਸ ਕਸੰਜੇ ਵਿੱਚੋਂ ਕੱਢਿਆ ਸੀਗਾ। ਸੋ 5-6 ਕੇਸ ਅਸੀਂ ਪਰਸਨਲੀ ਕੈਨੇਡਾ ਦੀ ਧਰਤੀ ਤੇ ਕੀਤੇ ਆ। ਬਾਕੀ ਇੱਥੇ ਯੂਕੇ ਦੇ ਵਿੱਚ ਆ, ਹੁਣ ਆਪਣੇ ਗੁਰਦੁਆਰੇ ਵੀ, ਸਾਡੇ ਸਟੈਫਰਡ ਰੋਡ ਗੁਰਦੁਆਰੇ ਵੀ ਸਟੂਡੈਂਟ ਬਹੁਤ ਜ਼ਿਆਦਾ ਆਏ ਆ। ਕੰਮ ਉਹਨੇ ਮਿਲਦੇ ਨਹੀਂਗੇ, ਤੇ ਆਊਟ ਆਫ ਡੈਸਪਰੇਸ਼ਨ, ਹਨਾ, ਕਈ ਤਾਂ ਆਪਣਾ, ਅਨਫੋਰਚੂਨੇਟਲੀ ਮੈਨੂੰ ਬਹੁਤ ਦੁੱਖ ਲੱਗਦਾ, ਕਈ ਤਾਂ ਆਪਣਾ ਈਜ਼ੀ ਮਨੀ ਕਰਨ ਨੂੰ ਆਪਣਾ ਸਰੀਰ ਵੇਚਦੀਆਂ। ਇੱਕ ਘਰ ਅਸੀਂ ਸਾਊਥ ਹੋਲ ਗਏ ਸੀ,
ਉੱਥੋਂ ਜਦੋਂ ਅਸੀਂ ਉੱਥੇ ਸਾਊਥ ਹੋ ਗਏ ਆ, ਉੱਥੇ ਘਰ ਦੇ ਮੋਹਰੇ ਬੈਠੇ ਆ, ਬੰਦੇ ਆਉਂਦੇ ਸੀ, ਬੰਦੇ ਜਾਂਦੇ ਸੀ, ਬੰਦੇ ਆਉਂਦੇ ਸੀ, ਬੰਦੇ ਜਾਂਦੇ ਸੀ। ਤੁਹਾਨੂੰ ਵੀ ਪਤਾ ਲੱਗ ਗਿਆ ਕਿਹੜਾ ਕੰਮ ਹੁੰਦਾ ਸੀ ਉੱਥੇ। ਸੋ ਇਹ ਸਾਡਾ, ਤੇ ਗੁਰਦੁਆਰੇ ਨੂੰ ਕਾਫੀ ਮੀਟਿੰਗ ਕੀਤੀ ਅਸੀਂ ਗੁਰਦੁਆਰਿਆਂ ਦੇ ਨਾਲ, ਉੱਥੇ ਵੀ ਸਟੂਡੈਂਟਾਂ ਨੂੰ ਜਿਹੜਾ ਰੋਟੀ ਪਾਣੀ ਤੋਂ ਤੁਸੀਂ ਨਾ ਡੱਕੋ। ਤੇ ਕਈ ਗੁਰਦੁਆਰੇ ਤੇ ਭਾਈ ਸਾਹਿਬ ਮੈਨੂੰ ਦੁੱਖ ਵੀ ਲੱਗਦਾ ਕਿ ਜਿਹੜੀ ਖੀਰ ਖੂਰ ਹੁੰਦੀ ਸੀ ਨਾ, ਖੀਰ ਉਹ ਚੁੱਕ ਲੈਣੀ, ਉਹਨਾਂ ਸਟੂਡੈਂਟਸ ਨੇ ਉਹਨਾਂ ਲੁਕੋ ਦੇਣੀ ਆ ਵੀ ਇਹ ਤੁਸੀਂ ਨਹੀਂ ਛਕ ਸਕਦੇ। ਤੇ ਉੱਥੇ ਗੁਰਦੁਆਰਿਆਂ ਦੇ ਵਿੱਚ ਵੀ ਸਾਡੀ ਉਹ ਪਾਰਟੀਸ਼ਨ ਜਿਹਾ ਪਾਇਆ ਸੀ ਵੀ ਇਹ ਬਾਹਰੋਂ ਆਇਆ ਸਟੂਡੈਂਟ ਕੰਮ ਖਰਾਬ ਕਰਦੇ, ਜੇ ਉਹ ਕਈ ਕੁਛ ਚੱਲਦਾ ਸੀ। ਜਿਹੜਾ ਸਾਡਾ ਕਮਿਊਨਿਟੀ ਦਾ ਕਮਿਊਨੀਕੇਸ਼ਨ ਆ ਕਿ ਆਪਣੇ ਪੰਜਾਬੀਆਂ ਸਟੂਡੈਂਟਾਂ ਦੇ ਨਾਲ, ਉਹ ਹੈ ਨਹੀਂ ਸੀਗਾ। ਇੱਥੇ ਵੀ ਮੈਂ ਦੇਖਿਆ, ਇੱਥੇ ਵੀ ਆਪਾਂ ਪ੍ਰੈਸ਼ਿਸ ਕਹਿ ਦਿੰਦੇ, ਕਈ ਕੁਛ ਕਹਿ ਦਿੰਦੇ। ਆਪਾਂ ਗੱਲ ਕਰਦੇ ਵੀ ਠਹਿਰ ਕੇ ਕਰਦੇ ਆ। ਮੈਂ ਬਲਵਿੰਦਰ ਹੋਣਾ ਕੋ ਜਾਣਾ ਆ। ਬਲਵਿੰਦਰ, ਤੁਸੀਂ ਸਾਨੂੰ ਰਿਕੁਐਸਟ ਕੀਤੀ ਸੀਗੀ ਸ਼ੋਅ ਕਰੋ ਤੁਸੀਂ ਸਟੂਡੈਂਟ ਦਾ ਜਿਹੜੇ ਪੰਜਾਬ ਤੋਂ ਇੰਡੀਆ ਤੋਂ ਆ ਰਹੇ ਆ ਇੱਥੇ, ਤਾਂ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਤੁਹਾਡੀ ਆਵਾਜ਼ ਨਹੀਂ ਸੁਣਦੀ, ਨਹੀਂ ਆਵਾਜ਼ ਹੁਣ ਸੁਣਦੀ, ਠੀਕ ਹੈ, ਸੁਣਦੀ ਹੁਣ। ਹਾਂਜੀ, ਉਹ ਨਾ ਮੈਂ ਕੈਨੇਡਾ ਦਾ ਜਿਹੜਾ ਆਰਟੀਕਲ ਮੈਂ ਤੁਹਾਨੂੰ ਫੋਰਵਰਡ ਕੀਤਾ ਸੀਗਾ, ਮੈਨੂੰ ਯਾਦ ਆਇਆ ਕਿ 10 ਸਾਲ ਪਹਿਲਾਂ ਅਸੀਂ ਇਸ ਸਬਜੈਕਟ ਤੇ ਕਾਨਫਰੰਸ ਕੀਤੀ ਸੀਗੀ ਸਿੱਖ ਵਿਮਨਸ ਅਲਾਈਅੰਸ ਨੇ, ਤੇ ਉਹਦੀ ਕਾਨਫਰੰਸ ਦਾ ਨਾਮ ਸੀ ਹੂ ਇਜ਼ ਰੀਅਲੀ ਐਕਸਪਲੋਇਟਿੰਗ ਸਾਊਥ ਏਸ਼ੀਅਨ ਵਿਮਨ। ਤੇ ਉਦੋਂ ਉਹ ਇਹ ਤਾਂ ਕਾਨਫਰੰਸ ਕੀਤੀ ਸੀਗੀ ਕਿ 2013 ਦੇ ਵਿੱਚ ਨਾ BBC ਵਾਲਿਆਂ ਨੇ ਅੰਡਰ ਕਵਰ ਇੱਕ ਵੀਡੀਓ ਖਿੱਚੀ ਸੀਗੀ ਇਲਫਰਡ ਲੇਨ ਤੇ ਉਹ ਉਸ ਵੀਡੀਓ ਦੇ ਵਿੱਚ ਇੱਕ ਆਪਣੀ ਬੀਬੀ ਆ, ਉਹਨੂੰ ਭਾਬੀ ਕਹਿੰਦੇ ਸੀਗੇ, ਤੇ ਉਹ ਇੱਕ ਕੁੜੀ ਨੂੰ ਕਹਿ ਰਹੀ ਸੀਗੀ ਕਿ ਮੈਂ ਤੈਨੂੰ ਕੰਮ ਦਵਾ ਦਿੰਨੀ ਆ, 250 ਪਾਉਂਡ ਰਾਤ ਦੇ ਹੋਣਗੇ ਤੇ 100 ਪਾਉਂਡ ਮੇਰਾ ਹੋਊਗਾ, ਬਾਕੀ ਤੂੰ ਰੱਖ ਲਈ, ਹਨਾ। ਤੇ ਫਿਰ ਉਹ ਕਹਿ ਰਹੀ ਸੀਗੀ ਕਿ ਮੈਂ 6 ਮਹੀਨੇ ਵਾਲੀ ਕੁੜੀਆਂ ਨੂੰ ਬੁਲਾ ਲੈਣੀ ਆ ਇੰਡੀਆ ਤੋਂ ਵੀਜ਼ੇ ਤੇ ਮੈਂ ਉਹਨਾਂ ਨੂੰ ਇਸ ਧੰਦੇ ਦੇ ਵਿੱਚ ਲਾ ਦਿੰਨੀ ਆ। ਤੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਕਈ ਵਾਰੀ ਇਹ ਕੁੜੀਆਂ ਨਾ ਜਦੋਂ ਇੱਥੇ ਆਉਂਦੀਆਂ ਸੀ, ਕਾਲਜ, ਝੂਠੇ ਕਾਲਜ ਨਿਕਲਦੇ ਸੀਗੇ, ਤੇ ਉਹ ਅਬੈਂਡਨ ਹੋ ਜਾਂਦੀਆਂ ਸੀਗੀਆਂ। ਉਹਨਾਂ ਦਾ ਨਾ ਕੋਈ ਘਰ ਹੁੰਦਾ ਸੀ, ਨਾ ਕੋਈ ਜੌਬ ਹੁੰਦਾ ਸੀ। ਕਈ ਵਾਰੀ ਉਹ ਗੁਰਦੁਆਰੇ ਜਾ ਕੇ ਆਫਿਸ ਦੇ ਵਿੱਚ ਗੁਰਦੁਆਰਿਆਂ ਕੋਲ ਰੋਂਦੀਆਂ ਸੀ, ਤੇ ਉਹਨਾਂ ਨੇ ਉਸੇ ਭਾਬੀ ਦਾ ਨੰਬਰ, ਟੈਲੀਫੋਨ ਨੰਬਰ ਉਹਨਾਂ ਨੂੰ ਦੇ ਦੇਣਾ ਕੁੜੀਆਂ ਨੂੰ ਕਿ ਤੁਸੀਂ ਇਸ ਲੇਡੀ ਕੋਲ ਚਲੇ ਜਾਓ, ਇਹ ਤੁਹਾਡੀ ਹੈਲਪ ਕਰੂਗੀ, ਹਨਾ। ਤੇ ਉਹ ਲੇਡੀ ਨੇ ਹੈਲਪ ਕੀ ਕਰਨੀ ਸੀ, ਉਹ ਤਾਂ ਉਹਨਾਂ ਨੂੰ ਪੁੱਠੇ ਕੰਮਾਂ ਚ ਲਾਉਣ ਲੱਗ ਪਈ, ਹਨਾ। ਤੇ ਫਿਰ ਉਦੋਂ ਗੁਰਦੁਆਰੇ ਦੇ ਵਿੱਚ ਕਾਫੀ ਏਦਾਂ ਅਪਸੈਟ ਹੋਏ ਸੀ ਸਾਰੇ, ਰੌਲਾ ਪਿਆ ਸੀਗਾ। ਫਿਰ ਉਹਨਾਂ ਨੇ ਮੀਟਿੰਗ ਕੀਤੀ। ਪਹਿਲਾਂ ਉਹ ਕਹਿੰਦੇ ਸੀਗੇ ਅਸੀਂ ਕਾਨਫਰੰਸ ਕਰਾਂਗੇ, ਅਸੀਂ ਕੋਈ ਕਰਾਂਗੇ। ਮੈਂ ਕਿਹਾ ਨਹੀਂ, ਅਸੀਂ ਸਿੱਖ ਵਿਮਨਸ ਅਲਾਈਅੰਸ ਵਿਲ ਡੂ ਇਟ, ਹਨਾ। ਤੇ ਫਿਰ ਅਸੀਂ ਉਦੋਂ ਇਹ ਕਾਨਫਰੰਸ ਕੀਤੀ ਸੀ 2013 ਦੇ ਵਿੱਚ, 10 ਸਾਲ ਪਹਿਲਾਂ। ਉਦੋਂ ਇਹ ਸਾਰੀ ਪ੍ਰੋਬਲਮ ਜ਼ਾਹਰ ਹੋਈ ਸੀਗੇ ਕਿ ਕੀ ਹੋ ਰਿਹਾ ਆ ਆਪਣੀ ਕਮਿਊਨਿਟੀ ਦੇ ਵਿੱਚ। ਤੇ ਮੈਂ ਤੁਹਾਨੂੰ ਦੱਸਦੀ ਆ, ਮੈਂ ਉਦੋਂ ਕਾਉਂਸਲਰ ਹੁੰਦੀ ਸੀਗੀ, ਤੇ ਮੈਂ ਤਾਂ ਸ਼ੌਕਡ ਸੀਗੀ ਦੇਖ ਕੇ ਕਿ ਸਾਡੀਆਂ ਕੁੜੀਆਂ ਮੇਨਲੀ ਇਲਫਰਡ ਹਾਈ ਰੋਡ ਤੋਂ 7 ਕਿੰਗਸ ਹਾਈ ਰੋਡ, ਸ਼ਾਪਾਂ ਦੇ ਪਿੱਛੇ ਜਿਹੜੇ ਐਲੀਵੇਜ਼ ਹੁੰਦੇ ਆ, ਉੱਥੇ ਕਈ ਵਾਰੀ ਇਹ ਧੰਦਾ ਕਰਦੀਆਂ ਹੁੰਦੀਆਂ। ਤੇ ਇੱਕ ਕੁੜੀ ਨੂੰ ਮੈਂ ਪੁੱਛ ਲਿਆ, ਮੈਂ ਕਿਹਾ ਤੂੰ ਇੱਥੇ ਖੜੀ ਕੀ ਕਰਦੀ ਆ, ਹਨਾ। ਤੇ ਉਹ ਕਹਿੰਦੀ ਆਂਟੀ ਮੈਂ ਕੰਮ ਕਰਦੀ। ਮੈਂ ਕਿਹਾ ਤੂੰ ਕੰਮ ਕੀ ਕਰਦੀ? ਕਹਿੰਦੀ ਆਹੀ ਕੰਮ ਕਰਦੀ, ਮੈਨੂੰ ਇਸ਼ਾਰਾ ਜਿਹਾ ਕਰਕੇ। ਮੈਂ ਕਿਹਾ ਅੱਛਾ, ਤੇ ਤੂੰ ਪੈਸੇ ਕਿੰਨੇ ਲੈਂਦੀ ਆ? ਕਹਿੰਦੀ 5 ਪਾਉਂਡ। ਮੈਂ ਕਿਹਾ ਹੈ 5 ਪਾਉਂਡ ਲਈ ਤੂੰ ਆਪਣੀ ਬੋਡੀ ਵੇਚਦੀ ਆ? ਕਹਿੰਦੀ ਨਹੀਂ ਇੰਡੀਆ ਦੇ 500 ਰੁਪਏ ਆ ਆਂਟੀ, ਮੈਨੂੰ ਉਹ ਕਹਿੰਦੀ, ਹਨਾ। ਤੇ ਮੈਂ ਸੋਚਿਆ ਇਹ ਤਾਂ ਬੜੀ ਕਿੰਨੀ ਸ਼ਰਮ ਵਾਲੀ ਗੱਲ ਆ ਕਿ, ਤੇ ਕਈ ਕੁੜੀਆਂ ਨੇ ਸਾਨੂੰ ਦੱਸਿਆ ਕਿ ਉਹਨਾਂ ਦੇ ਹਸਬੈਂਡ ਜਦੋਂ ਪੰਜਾਬ ਤੋਂ ਆਏ ਸੀ, ਦੇ ਵਰ ਆਲਰੇਡੀ ਐਡਿਕਟਡ ਟੂ ਐਲਕੋਹਲ ਐਂਡ ਡਰੱਗਸ, ਤੇ ਉਹ ਉਹਨਾਂ ਨੂੰ ਕੁੱਟਦੇ ਮਾਰਦੇ ਕਿ ਤੁਸੀਂ ਜਾ ਕੇ ਇਹ ਕੰਮ ਕਰੋ, ਬਿਕੋਜ਼ ਦੇ ਨੀਡ ਟੂ ਫੀਡ ਦੇਅਰ ਡਰੱਗ ਹੈਬਿਟ। ਸੋ ਇਹ ਜਿਹੜਾ ਉਦੋਂ ਨਿਕਲਿਆ ਸੀਗਾ ਕਿ ਇਲਫਰਡ ਲੇਨ ਦੇ ਵਿੱਚ ਵੀ ਨਾ ਕਰਬ ਕਰੋਲਿੰਗ ਹੋ ਰਹੀ ਸੀ, ਪ੍ਰੋਸਟੀਟਿਊਸ਼ਨ ਹੋ ਰਹੀ ਸੀ ਇਲਫਰਡ ਲੇਨ ਦੇ ਵਿੱਚ ਬਹੁਤ ਜ਼ਿਆਦਾ ਹੀ। ਉੱਥੇ ਦੇ ਜਿਹੜੇ ਲੋਕੀ ਸੀ, ਉਹ ਪਟੀਸ਼ਨ ਉਹਨਾਂ ਨੇ ਕਾਉਂਸਲ ਨੂੰ ਭੇਜੀ, ਰੈਡਬ੍ਰਿਜ ਕਾਉਂਸਲ ਨੂੰ। ਫਿਰ ਰੈਡਬ੍ਰਿਜ ਕਾਉਂਸਲ ਨੇ ਸਾਡੇ ਨਾਲ ਰਲ ਕੇ ਇਹ ਕਾਨਫਰੰਸ ਕੀਤੀ ਸੀਗੀ 10 ਸਾਲ ਪਹਿਲਾਂ, ਤੇ ਉਹਦੇ ਵਿੱਚ ਸਾਰਾ ਕੁਝ ਜ਼ਾਹਰ ਹੋਇਆ ਸੀਗਾ ਕਿ ਹਾਲੇ ਪੁਲਿਸ ਵਾਲੇ ਕਹਿੰਦੇ 500 ਹੋਣੀਆਂ ਸਾਡੀਆਂ ਏਸ਼ੀਅਨ ਲੇਡੀਜ਼ ਜਿਹੜੀਆਂ ਇਸ ਕੰਮਾਂ ਦੇ ਵਿੱਚ ਪਈਆਂ ਹੋਈਆਂ ਆ। 500 ਉਦੋਂ ਕਹਿ ਰਹੇ ਸੀਗੇ, ਹਨਾ। ਤੇ ਉਹਨਾਂ ਨੇ ਮੈਨੂੰ ਇਹ ਵੀ ਦੱਸ ਦਿੱਤਾ ਕਿ ਕਿਹੜੇ ਰੋਡਸ ਆ। ਤੇ ਇੱਕ ਬੀਬੀ ਮੈਨੂੰ ਆਈ ਮਿਲਣ, ਉਹਨੇ ਮੈਨੂੰ ਦੱਸਿਆ ਕਿ ਉਹਦੇ ਹਸਬੈਂਡ ਨੇ ਨਾ ਇੱਕ ਘਰ ਲਿਆ ਹੋਇਆ, ਤੇ ਉੱਥੇ ਉਹਨੇ ਰੱਖੀਆਂ ਹੋਈਆਂ ਈਸਟ ਯੂਰੋਪੀਅਨ ਕੁੜੀਆਂ,
ਤੇ ਉਹ ਆਪਣੇ ਬੰਦਿਆਂ ਨੂੰ ਉੱਥੇ ਲਿਜਾ ਕੇ ਇੰਟਰੋਡਿਊਸ ਕਰਦੇ ਆ। ਤੇ ਉਹ ਮੈਨੂੰ ਦੱਸ ਗਈ, ਮੈਂ ਪੁਲਿਸ ਨੂੰ ਦੱਸ ਦਿੱਤਾ ਤੇ ਪੁਲਿਸ ਵਾਲਿਆਂ ਨੇ ਉਹ ਜਿਹੜਾ ਘਰ ਸੀ ਉਹ ਬੰਦ ਕਰ ਦਿੱਤਾ, ਜਿਹੜਾ ਬਰੋਥਲ ਸੀਗਾ ਹਨਾ। ਤੇ ਉਹ ਹਸਬੈਂਡ ਨੇ ਉਹਦੀ ਵਿਚਾਰੀ ਦੀ ਲੱਤ ਤੋੜ ਦਿੱਤੀ ਤੇ ਉਹਨੂੰ ਝਿੜਕਿਆ ਕਿ ਤੂੰ ਕਿਉਂ ਗਈ ਸੀ ਕਾਉਂਸਲਰ ਨੂੰ ਮਿਲਣ, ਤੂੰ ਸ਼ਿਕਾਇਤ ਮੇਰੀ ਲਾ ਕੇ ਆਈ ਆ ਹਨਾ। ਤੇ ਉਹ ਕਹਿੰਦਾ ਮੈਨੂੰ ਵਿੱਚੋਂ ਥੋੜੇ ਜਿਹੇ ਪੈਸੇ ਮਿਲ ਜਾਂਦੇ ਸੀ, ਮੇਰੀ ਕਮਾਈ ਸੀਗੀ ਹਨਾ। ਸੋ ਇਹ ਕਈ ਵਾਰੀ ਸੁਣ ਕੇ ਤੁਸੀਂ ਹੈਰਾਨ ਹੋ ਜਾਂਦੇ ਆ। ਜਨਰਲ ਤਾਂ ਹੈਗੀ ਕਿਉਂਕਿ ਅਸੀਂ ਥੋੜਾ ਜਿਹਾ ਫੋਕਸ ਕਰਨੇ ਆ ਵੀ ਜਿਹੜਾ ਪੰਜਾਬੀ ਜਾਂ ਸਿੱਖ, ਕਿਉਂਕਿ ਜੇ ਕੈਨੇਡਾ ਦੀ ਰਿਪੋਰਟ ਸੀ ਤੁਸੀਂ ਭੇਜੀ ਸੀ ਨਾ ਪਿਛਲੇ ਸਾਲ ਜਿਹੜੀ ਉਹਨਾਂ ਹਾਂਜੀ ਉਹ ਤਾਂ ਕਹਿ ਰਹੇ ਸੀ ਕਾਫੀ ਗਿਣਤੀ ਹੈ ਪੰਜਾਬ ਤੋਂ ਜਿਹੜੀਆਂ ਪੰਜਾਬ ਦੀਆਂ ਲੜਕੀਆਂ ਸਟੂਡੈਂਟਸ, ਪਰ ਕੀ ਇੰਗਲੈਂਡ ਦੇ ਵਿੱਚ ਵੀ ਇਸ ਸਕੇਲ ਤੇ ਇਸ਼ੂ ਹੈਗਾ ਜਾਂ ਇਜ਼ ਇਟ ਅ ਬਿਗ ਇਸ਼ੂ ਜਾਂ ਛੋਟਾ ਇਸ਼ੂ ਕਿੱਡਾ ਵੱਡਾ, ਕਿਉਂਕਿ ਆਪਾਂ ਕਈ ਵਾਰੀ ਬਾਲਾ ਨਾ ਵੱਡਾ ਬਣਾਈਏ ਕਿ ਨਹੀਂ ਹੈ। I think 10 years ago it was quite a lot ਜਦੋਂ BBC ਵਾਲਿਆਂ ਨੇ ਇਹ ਪ੍ਰੋਗਰਾਮ ਕੀਤਾ ਸੀਗਾ। ਫਿਰ I think it went underground after that because it got exposed on BBC। ਤੇ ਹੁਣ ਮੈਨੂੰ ਪਤਾ ਨਹੀਂ because ਹੁਣ ਮੈਂ ਕਾਉਂਸਲਰ ਨਹੀਂ ਹੈਗੀ, so people who are on the knowledge ਉਹਨਾਂ ਨੂੰ ਪਤਾ ਹੋਏਗਾ। ਪਰ ਕੋਈ ਨਾ ਡੇਟਾ ਹੈ ਨਹੀਂ। ਇਸ ਨਿਮ ਮੈਂ ਤੁਹਾਡੇ ਤੋਂ ਆਉਣਾ, ਤੁਸੀਂ ਡੀਲ ਕੀਤਾ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ, ਸੋ ਤੁਸੀਂ ਆਪਣੇ ਵਿਚਾਰ ਦੱਸੋ ਇਹਦੇ ਤੇ। And also, is there any data? Do we have any data on this issue? Do the universities know what issues have come from the students? We do. I'll start with the data first. So there was two surveys. One was done in 2020, and actually, for that year alone, there were 50,000 incidents of unwanted sexual misconduct. That includes catcalling to sex working. Oh, God. Across the spectrum, and that is considered, it's shocking, but it's considered rife when we think of that number for 1 year alone. That was 3 years ago. ਜੇ ਅਸੀਂ ਪਿਛਲੇ ਸਾਲ ਦਾ ਡੇਟਾ ਦੇਖੀਏ, ਉਹਦੇ ਵਿੱਚ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਜਿਹਨਾਂ ਨੇ ਸਰਵੇ ਦੇ ਵਿੱਚ ਭਾਗ ਲਿਆ, ਉਹ ਆਪ ਕਹਿ ਰਹੇ ਨੇ ਕਿ ਉਹਨਾਂ ਨੇ ਇਹ ਸੋਚਿਆ ਸੀ ਕਿ when they report this abuse or they report this conduct, they assume that nothing will be done. And the prevalence generally is between 16 to 34. So 16 ਸਾਲ ਦੀ ਉਮਰ ਤੋਂ 34 ਸਾਲਾਂ ਦੀ ਉਮਰ ਵਿੱਚ ਇਹ ਕਾਫੀ ਜ਼ਿਆਦਾ ਇਹਦਾ This is across the board, isn't it? This is across the board. It's not just Punjabis. Yeah? No, this is all across the board. But ਮੈਂ ਸਿਰਫ ਯੂਨੀਵਰਸਿਟੀਜ਼ ਦੇ ਡੇਟਾ ਦੀ ਗੱਲ ਕਰ ਰਹੀ ਹਾਂ ਖਾਸ ਕਰਕੇ, ਕਿਉਂਕਿ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਗੱਲ ਕਰ ਰਹੇ ਹਾਂ ਜਿਹੜੇ ਯੂਨੀਵਰਸਿਟੀਆਂ 'ਚ, and at the moment ਇੰਗਲੈਂਡ ਦੇ ਵਿੱਚ particularly ਜਿਹੜੇ ਯੂਨੀਵਰਸਿਟੀ ਨਾਲ ਮੈਂ ਸੰਬੰਧਿਤ ਆ, ਸਾਡੇ ਯੂਨੀਵਰਸਿਟੀ 'ਚ ਸਟੂਡੈਂਟ ਜਿੰਨੇ ਵੀ ਆ ਇੰਡੀਆ, ਚਾਈਨਾ, ਹਾਂਗਕਾਂਗ ਤੋਂ ਹੀ ਜ਼ਿਆਦਾਤਰ ਆਉਂਦੇ ਆ। ਐਂਡ ਜਿਹੜੇ ਚੈਲੰਜਸ ਉਹ ਫੇਸ ਕਰਦੇ ਆ, when you speak to them, when you talk to them, as an overview, they tend to be, they are helpless, they are looking for safe accommodation, the fees are extortionate, there's a language barrier. I was going to say, Yeah, and they have no idea who to talk to, how to report. ਉਹ ਇੱਕਦਮ ਇਕੱਲੇ ਹੁੰਦੇ। So I think ਉਹਨਾਂ ਲਈ ਇੱਕ ਜਿੱਦਾਂ additional ਉਹਨਾਂ ਦੀ vulnerability ਹੁੰਦੀ ਆ when it comes to settling in, adjusting and transitioning as an international student in the UK. And I think one of the things ਜਿੱਤੇ ਅਸੀਂ ਚਾਨਣ ਅੱਜ ਪਾ ਰਹੇ ਹਾਂ ਉਹ ਇਹ ਆ ਕਿ ਉਹਨਾਂ ਦਾ ਸ਼ੋਸ਼ਣ ਇਸ ਕਰਕੇ ਹੁੰਦਾ ਕਿਉਂਕਿ ਉਹ ਫੀਸਾਂ ਵੱਲੋਂ ਮਜਬੂਰ ਹੁੰਦੇ ਆ। And actually they are then, for their financial gains, they're exploited, unfortunately. The other thing I wanted to share was ਅਸੀਂ ਗੱਲ ਕੀਤੀ ਸੀ ਵੀ ਜਿਹੜੀਆਂ ਬੱਚੀਆਂ unfortunately they are entering the sex working trade. ਮੈਂ ਵੀ ਗੱਲ ਕਹਿਣਾ ਚਾਹੁੰਦੀ ਕਿ some students ਹੁਣ ਦੇ ਟਾਈਮ ਦੇ ਵਿੱਚ ਜੇ ਦੇਖੀਏ, some of them enter relationships, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਆ, ਇਹ ਸਾਡਾ but a relationship, the thing that will help them. Yeah, absolutely. So looking at the data and thinking about the kind of experiences of students that I hear in university, generally, as I say, it is that helplessness, it's the funding, the vulnerability. Yeah, they are vulnerable. Absolutely, they are vulnerable. Absolutely. So I'll come back to you. मैं थोड़ी क्योंकि मैं ਇਹ ਵੀ ਦੱਸ ਦਵਾਂ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੀ ਪਾਸੇ ਇਦਾਂ ਆ, ਪਰ one too many cases ਆ ਰਹੇ ਆ, and there's lots of other hidden cases, and often ਜਿਹੜੇ vulnerable students ਦੇ ਮੋਹਨ ਸਿੰਘ ਜੀ ਜਿੱਦਾਂ landlords ਜਿਹੜੇ ਹੈਗੇ ਆ, ਕਿਉਂਕਿ housing ਦੀ ਬਹੁਤ ਵੱਡੀ issue ਹੁੰਦਾ ਆ, ਤੇ they're already struggling for money, they're often in multiple occupation house. I mean,
is that one of the key kind of vulnerability points? This housing issue. I think it's silent one thing. ਸਾਇਲੈਂਟ ਹੋ ਗਿਆ। Oh, ठीक है, ठीक है, ठीक ठीक है. Okay. I think ਭੈਣ ਜੀ ਦਾ has hit the nail on the head। ਜਿਹੜੀਆਂ ਨਾ ਉੱਥੋਂ ਜਦੋਂ ਆਪਾਂ ਬੱਚਿਆਂ ਦੇ ਨਾਲ ਗੱਲ ਕਰਦੇ ਆ, ਉਹਨਾਂ ਨੂੰ ਇੱਕ ਜਿਹੜਾ ਸਮੈਸਟਰ ਦੀ ਫੀਸ ਘੱਲ ਕੇ ਭੇਜਿਆ ਹੁੰਦਾ ਆ। ਬਾਕੀ ਮਾਪੇ ਕਹਿੰਦੇ ਆ ਵੀ ਜਿੱਦਾਂ ਮਰਜ਼ੀ ਆ, ਵੀ ਮੁੜ ਕੇ ਨਹੀਂ ਤੁਸੀਂ ਆਉਣਾ, ਤੁਸੀਂ ਆਪਣਾ ਸਾਰਨਾ, ਪੈਸੇ ਕਮਾਓ ਇੱਥੇ। So we have to ਪੈਸੇ survive ਕਮਾਓ। independently. So ਜਿੱਦਾਂ ਕਹਿੰਦੇ you sometimes get into a relationship ਕਿ ਇਹ ਬੰਦਾ ਮੈਨੂੰ ਸਪੋਰਟ ਕਰ ਦੋ, ਤੇ ਉਹ ਬੰਦਾ ਭਾਵੇਂ ਅਬਿਊਜ਼ ਕਰੀ ਜਾਵੇ, ਤੇ ਜਿੰਨਾ ਚਿਰ ਉਹਨਾਂ ਦਾ ਕੰਮ ਨਹੀਂ ਪੂਰਾ ਹੁੰਦਾ, they're going to get abused। ਠੀਕ ਹੈ ਨਾ। ਦੂਸਰੇ ਪਾਸੇ ਭੈਣ ਜੀ ਹੁਣਾਂ ਨੇ ਕੱਲ ਐਲਫਰਡ ਲੇਨ ਦੀ ਗੱਲ ਕੀਤੀ ਸੀ। ਅਸੀਂ 3 ਬੱਚੀਆਂ ਲੱਭੀਆਂ, ਜਿਹੜੀ ਸੈਮਟਰੀ ਆ ਨਾ ਆਪਣੇ ਗੁਰਦੁਆਰੇ ਦੇ ਲਾਗੇ ਐਲਫਰਡ ਦੇ, ਉੱਥੇ ਰਾਤ ਨੂੰ ਸੌਂਦੀਆਂ ਵਿਚਾਰੀਆਂ। ਫਿਰ ਅਸੀਂ ਪਾਰਕ ਐਵੀਨਿਊ ਦੇ ਵਿੱਚ 10 ਸਾਲ ਪਹਿਲਾਂ ਅਸੀਂ ਉਹਨਾਂ ਦੇ ਨਾਲ ਮੀਟਿੰਗ ਕੀਤੀ ਵੀ ਤੁਸੀਂ ਆ ਜਿਹੜਾ ਉਤਲਾ ਕਮਰਾ ਖੋਲੋ ਤੇ 20-25 ਬੱਚੀਆਂ ਤੁਸੀਂ ਇੱਥੇ ਸੰਭਾਲ ਸਕਦੇ, ਜਿਹੜੀ ਉਹਨਾਂ ਨੇ ਕੀਤੀ ਆ। ਹੋਮ ਚਰਚ ਦੇ ਸੀ, ਅਸੀਂ ਇੱਕ ਘਰ ਦੇ ਵਿੱਚ 20 ਬੱਚੀਆਂ ਪਾਈਆਂ ਸੀਗੀਆਂ। ਸੋ 10 ਸਾਲ ਪਹਿਲਾਂ ਫਿਰ ਜਦੋਂ ਇਹਨਾਂ ਨੇ ਅੰਡਰਗਰਾਊਂਡ ਨਹੀਂ ਹੋਈ ਸੀਗੀ, ਇਹਨਾਂ ਨੇ ਜਦੋਂ ਕਾਲਜ ਬੰਦ ਕਰ ਦਿੱਤੇ, ਸਟੂਡੈਂਟ ਬੰਦ ਕਰ ਗਏ, ਫਿਰ ਸਟੂਡੈਂਟ ਦਾ ਸਾਰਾ ਚਾਅ ਚੱਲ ਗਿਆ ਅਮਰੀਕਾ ਤੇ ਕੈਨੇਡਾ ਤੇ ਆਸਟ੍ਰੇਲੀਆ ਜਾਣ ਨੂੰ, ਬਾਕੀ ਇੱਧਰੋਂ ਬੰਦ ਹੋ ਗਏ। ਫਿਰ ਜਿਹੜੀ ਪ੍ਰੋਬਲਮ ਜਿਹੜੀ ਇੱਥੇ ਸੀ ਉਹ ਉੱਥੇ ਆਉਣ ਲੱਗ ਪਈ ਆ। ਤੇ ਆਈ ਥਿੰਕ ਦ ਬਿਗੇਸਟ ਕਲਪ੍ਰਿਟਸ ਜਿਹੜੇ ਸਾਡੇ ਮਾਪੇ ਆ ਨਾ, ਭੇਜ ਦਿੰਦੇ ਆ 1 ਮਹੀਨੇ ਦੀ 1 ਸਮੈਸਟਰ ਦੀ ਫੀਸ ਹੁੰਦੀ ਆ, ਤੇ ਉਹਨਾਂ ਨੇ ਗੁਰਦੁਆਰੇ ਆਪਣੀ ਕੋਰਸ ਦੀ ਵੀ ਫੀਸ ਦੇਣੀ ਆ, ਖਾਣਾ ਪੀਣਾ ਵੀ ਆ, ਤੇ ਰੈਂਟ ਵੀ ਦੇਣਾ ਆ। ਐਂਡ ਯੂ ਨੋ ਵਾਟ, ਮੇਰਾ ਖਿਆਲ ਕੋਈ ਚੰਗਾ ਹੀ ਆ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਹੈਗੇ ਲੁੱਕ ਆਫਟਰ ਕਰਦੇ, ਨਹੀਂ ਤੇ ਸਾਰੇ ਸਟਰਗਲ ਕਰਦੇ। ਬਲਵਿੰਦਰ, ਕਮਿਊਨਿਟੀ ਤੇ ਜਾਂ ਫੈਮਿਲੀ ਤੇ ਕਿੰਨਾ ਇਹ ਅਸਰ ਪੈਂਦਾ ਆ, ਕਿੰਨਾ ਡੈਮੇਜ ਆ ਜਾਨੀ ਜਾਂ ਬੱਚਿਆਂ ਦੇ ਵੀ ਡੈਮੇਜ ਹੁੰਦਾ ਆ, ਕੀ ਨੁਕਸਾਨ ਆ? ਪਤਾ ਕੀ, ਇਹ ਜਿਹੜਾ ਕੰਮ ਆ ਨਾ, ਇਹਦੇ ਵਿੱਚ you only enter this job if you haven't got no choice। ਜਾਂ ਤਾਂ ਤੁਸੀਂ ਘਰ ਨਹੀਂ ਹੁੰਦਾ, ਤੁਹਾਡੇ ਕੋਲ ਕੋਈ ਫਰੈਂਡਸ ਨਹੀਂ ਹੁੰਦੇ, ਤੁਹਾਨੂੰ ਖਾਣ ਪੀਣ ਨੂੰ ਕੁਝ ਮਿਲਦਾ ਨਹੀਂ। ਉੱਦਾਂ ਤੇ ਅੱਜ ਕੱਲ ਤਾਂ ਆਪਾਂ ਗੁਰਦੁਆਰੇ ਆ ਜਾਂਦੀਆਂ ਏਦਾਂ ਦੀਆਂ ਕੁੜੀਆਂ, ਕਈਆਂ ਨੂੰ ਤੁਸੀਂ ਦੇਖਦੇ ਹੋ ਪ੍ਰੈਗਨੈਂਟ ਹੁੰਦੀਆਂ, ਕਈਆਂ ਦੇ 1-2 ਨਿਆਣੇ ਵੀ ਹੁੰਦੇ, ਉਹ ਕਹਿੰਦੀਆਂ ਉਹ ਸਾਡੇ ਬॉयਫ੍ਰੈਂਡ ਨੇ ਸਾਨੂੰ ਛੱਡ ਦਿੱਤਾ ਹੈ ਨਾ। ਤਾਂ ਫਿਰ ਗੁਰਦੁਆਰੇ ਵਾਲੇ ਆ ਵੈਰੀ ਐਮਪੈਥੈਟਿਕ ਟੂ ਦੈਮ, ਉਹ ਲੰਗਰ ਛਕਦੀਆਂ, ਉੱਥੇ ਆਉਂਦੀਆਂ ਹੈ ਨਾ। ਪਰ ਇਹ ਜਿਹੜਾ ਕਮਿਊਨਿਟੀ ਤੇ ਅਸਰ ਪੈਂਦਾ ਕਿ ਇਹ ਕੰਮ, ਇਹ ਜਦੋਂ ਆਪਾਂ ਕੁਝ ਫੇਸਬੁੱਕ ਤੇ ਵੀ ਖੋਲਦੇ ਆ, ਉਹ ਕਈ ਵਾਰੀ ਡਿਬੇਟ ਚੱਲ ਰਿਹਾ ਹੁੰਦਾ ਇਸ ਸਬਜੈਕਟ ਤੇ, ਤਾਂ ਆਪਾਂ ਨੂੰ ਕਈ ਵਾਰੀ ਸ਼ਰਮ ਆਉਂਦੀ ਸੁਣ ਕੇ ਕਿ ਵੀ ਸਾਡੇ ਕੀ ਹੁਣ ਉੱਥੇ ਦੇਖੋ ਸਾਊਦੀ ਅਰੇਬੀਆ 'ਚ ਫਸੀਆਂ ਹੋਈਆਂ ਕੁੜੀਆਂ, ਉਹ ਬੈਠੀਆਂ ਉੱਥੇ, ਉਹਨਾਂ ਨੇ ਮੂੰਹ ਆਪਣੇ ਲਪੇਟੇ ਹੋਏ ਆ ਰੁਮਾਲ ਦੇ ਨਾਲ, ਤੇ ਉਹ ਕਹਿੰਦੀਆਂ ਸਾਨੂੰ ਇੱਥੋਂ ਕੱਢੋ, ਸਾਨੂੰ ਇੱਥੋਂ ਬਚਾਓ। ਤੇ ਉਹ ਮੈਨੂੰ ਲੱਗਦਾ 10-20 ਲੇਡੀਜ਼ ਬੈਠੀਆਂ ਆ ਫਲੋਰ ਤੇ, ਹਨਾ। ਤੇ ਜਦੋਂ ਆਪਾਂ ਉਹਨਾਂ ਨੂੰ ਦੇਖਦੇ ਤਾਂ ਆਪਣਾ ਦਿਲ ਬੜਾ ਖਰਾਬ ਹੁੰਦਾ ਕਿ ਇਹ ਕਿੱਦਾਂ ਉੱਥੇ ਫਸ ਗਈਆਂ ਇਸ ਕੰਮ ਦੇ ਵਿੱਚ, ਤੇ ਪ੍ਰੋਸਟੀਟਿਊਸ਼ਨ ਵਿੱਚ ਯੂਜ਼ ਹੋ ਰਹੀਆਂ ਸੀ, ਤੇ ਹੁਣ ਉਹ ਰੋਂਦੀਆਂ ਕਿ ਸਾਨੂੰ ਵਾਪਸ ਇੱਥੋਂ ਕੱਢੋ ਇਸ ਕੰਟਰੀ ਚੋਂ, ਹਨਾ। ਤੇ ਉਹਨਾਂ ਨੇ ਕੈਨੇਡਾ ਨੇ 300 ਸਟੂਡੈਂਟਸ ਤਾਂ ਪਿਛਲੇ 2-3 ਮਹੀਨੇ ਹੋਏ ਉਹਨਾਂ ਨੇ ਡਿਪੋਰਟ ਕੀਤੇ ਸੀ, ਵਾਪਸ ਭੇਜੇ ਸੀ ਇੰਡੀਆ ਨੂੰ, ਜਿਹੜੇ ਝੂਠੇ ਪੇਪਰਾਂ ਤੇ ਆਏ ਹੋਏ ਸੀਗੇ, ਹਨਾ। ਤੇ ਇਹ ਫੈਮਲੀਆਂ ਜਦੋਂ ਭੇਜ ਦਿੰਦੀਆਂ, ਦੇਖੋ ਸੋਚਦੀਆਂ ਨਹੀਂ ਉਹ ਕੁੜੀਆਂ ਕਿਤੇ ਵੀ ਸੇਫ ਨਹੀਂ। ਜੇ ਤੁਸੀਂ ਕੁੜੀ ਨੂੰ ਕੱਲੀ ਨੂੰ ਕਿਤੇ ਭੇਜੋ, ਵਰਲਡ ਦੇ ਵਿੱਚ ਕਿਤੇ ਵੀ ਉਹ ਕੁੜੀ ਸੇਫ ਨਹੀਂ ਹੈਗੀ। ਸਪਾਂਸਰਸ਼ਿਪ ਜੇ ਯੂਨੀਵਰਸਿਟੀ ਦੀ ਹੋਵੇ ਤਾਂ ਯੂਨੀਵਰਸਿਟੀ ਉਹਨਾਂ ਦੀ ਲੁੱਕ ਆਫਟਰ ਕਰਦੀ ਆ, ਜਾਂ ਜੇ ਉਹਨਾਂ ਦਾ ਕੋਈ ਰਿਲੇਟਿਵ ਹੋਵੇ ਉਹ ਉਹਨਾਂ ਦੀ ਲੁੱਕ ਆਫਟਰ ਕਰੂਗਾ, ਹਨਾ। ਜਦੋਂ ਉਹਨਾਂ ਨੂੰ ਕੱਲੀਆਂ ਨੂੰ ਭੇਜ ਦਿੰਦੇ ਆ, ਇੱਥੇ ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਫਿਰ ਉਹ ਪਿੱਛੋਂ ਦੀ ਮੈਸੇਜਿਸ ਉਹਨਾਂ ਦੇ ਆਉਂਦੇ ਆ, ਹਾਂ ਸਾਨੂੰ ਪੈਸੇ ਭੇਜੋ, ਜਿੱਦਾਂ ਵੀ ਕਰੋ ਪਰ ਪੈਸੇ ਭੇਜੋ ਤੁਸੀਂ ਸਾਨੂੰ, ਹਨਾ। ਦੇਖੋ ਮਾਪੇ ਵੀ ਇਦਾਂ ਕਹਿ ਦਿੰਦੇ ਕੁੜੀਆਂ ਨੂੰ। ਹਾਂਜੀ, ਮੈਂ ਥੋੜਾ ਜਿਹਾ ਦਰਸ਼ਕਾਂ ਦੱਸਾਂ ਵੀ ਆਪਾਂ ਜੇ ਤੁਸੀਂ ਕਾਲ ਕਰਨੀ ਆ, ਜੇ ਤੁਹਾਡੇ ਕੋਲ ਖਾਸ ਇਨਫੋਰਮੇਸ਼ਨ ਹੋਵੇ ਜਾਂ ਐਵੇਂ ਨਹੀਂ ਕਾਲ ਕਰਨੀ, ਜੇ ਇਫ ਯੂ ਕੈਨ ਕੰਟਰੀਬਿਊਟ ਟੂ ਆਵਰ ਵਿਦ ਸਮ ਯੂਸਫੁਲ ਇਨਫੋਰਮੇਸ਼ਨ, ਥੱਲੇ ਸਕਰੋਲ ਤੇ ਨੰਬਰ ਲੱਗਾ, ਤੁਸੀਂ ਕਾਲ ਕਰ ਸਕਦੇ, ਤੁਹਾਡੀ ਕਾਲ ਵੀ ਲੈ ਸਕਦੇ ਆ, ਜਾਂ ਤੁਸੀਂ ਈਮੇਲ ਹੈਗਾ, ਈਮੇਲ ਤੁਸੀਂ ਸਾਨੂੰ ਕਰ ਸਕਦੇ ਆ, ਅਸੀਂ ਕੋਈ ਇਨਫੋਰਮੇਸ਼ਨ ਹੋਊਗਾ ਅਸੀਂ ਤੁਹਾਨੂੰ ਦਵਾ ਸਕਦੇ ਆ। ਪਰ ਨਿੰਮ ਮੈਂ ਤੁਹਾਡੇ ਕੋਲ ਮੁੜ ਕੇ ਆਉਂਗਾ, ਯੂ ਨੋ ਯੂਨੀਵਰਸਿਟੀਜ਼ ਹੈਵ ਗਾਟ ਅ ਹਿਊਜ ਰਿਸਪੌਂਸਿਬਿਲਿਟੀ ਹੈ, ਕਰਕੇ ਇੱਕ ਪਾਸੇ ਇਹ ਜਾ ਕੇ ਰਿਕਰੂਟ ਵੀ ਕਰਦੇ ਉੱਥੇ ਜਾ ਕੇ ਇੰਡੀਆ ਦੇ ਵਿੱਚ, ਇਹਨਾਂ ਨੇ ਉੱਥੇ ਦਫ਼ਤਰ ਵੀ ਖੋਲ੍ਹੇ ਆ, ਤਾਂ ਸਟੂਡੈਂਟਸ ਇੱਥੇ ਲੈ ਆਉਂਦੇ ਆ। ਹੁਣ ਸਾਨੂੰ ਪਤਾ ਵੀ ਕਾਫੀ ਗਿਣਤੀ ਉਹ ਸਟੂਡੈਂਟਸ ਉਹ ਇੱਥੇ ਕੰਮਾਂ ਕਰਨ ਲਈ ਆਉਂਦੇ ਆ, ਆਈਲੈਟਸ ਕਰ ਲੈਂਦੇ ਆ, ਪਤਾ ਨਹੀਂ ਜਾਲੀ ਆਈਲੈਟਸ ਹੁੰਦੇ, ਪਤਾ ਨਹੀਂ ਕੀ, ਪਰ ਇੱਥੇ ਵੀ ਫੇਲ
What happens to those students when they fail? Do they just disappear? What happens to them? Yeah, there's a fantastic term for those students, which is called they become ghost students. ਸ਼ੁਰੂਆਤ 'ਚ ਤੁਸੀਂ ਉਹਨਾਂ ਨੂੰ ਸੈਪਟੈਂਬਰ 'ਚ ਮਿਲੋਗੇ, ਸਮਰ ਸਕੂਲ ਸ਼ਾਇਦ ਉਹ ਅਟੈਂਡ ਕਰਨ, ਜਦੋਂ ਸ਼ੁਰੂਆਤ 'ਚ ਆਉਂਦੇ ਤੁਸੀਂ ਉਹਨਾਂ ਨੂੰ ਮਿਲਦੇ ਆ, ਉਹਨਾਂ ਨੂੰ ਪਹਿਲਾਂ ਤਾਂ it's like a honeymoon phase, ਲੱਗਦਾ ਅਸੀਂ ਬਾਹਰ ਆ ਗਏ ਆ, ਯੂਨੀਵਰਸਿਟੀ ਪੜ੍ਹਦੇ ਆ, ਕੁਛ ਬਣ ਕੇ ਕੁਛ ਕਰਕੇ ਜਾਵਾਂਗੇ, ਪਰ very quickly ਉਹਨਾਂ ਨੂੰ ਸਮਝ ਆਉਣ ਲੱਗਦੀ ਆ ਵੀ ਐਕਚੁਅਲੀ ਮੇਰੀ ਫੀਸ ਇਸ ਤੋਂ ਬਾਅਦ ਮੈਨੂੰ ਅਪ ਫਰੰਟ ਭਰਨੀ ਪੈਣੀ ਆ, ਉਹ ਮੈਂ ਕਿੱਥੋਂ ਲਿਆਉਣੀ ਆ, ਫਿਰ ਮੈਨੂੰ ਜੌਬ ਵੀ ਲੱਭਣੀ ਪੈਣੀ, ਮੈਂ ਇੰਨੇ ਘੰਟੇ ਕੰਮ ਕਰ ਸਕਦਾ ਜਾਂ ਕਰ ਸਕਦੀ ਹਾਂ। ਐਂਡ ਦੀ ਅਦਰ ਥਿੰਗ ਇਜ਼ ਉਹਨਾਂ ਨੂੰ ਸਿਰਫ ਇਹੀ ਦੱਸਿਆ ਜਾਂਦਾ ਵੀ ਤੁਸੀਂ ਆਪਣੀਆਂ ਕਲਾਸਾਂ ਲਾਉਣੀਆਂ, ਜੇ ਕਲਾਸਾਂ ਨਹੀਂ ਲਾਈਆਂ ਤੁਸੀਂ ਆਪਣੀ ਅਸਾਈਨਮੈਂਟ ਭਰ ਦਿਓ, ਪਰ ਉਹਨਾਂ ਨੂੰ ਕੋਈ ਇਹ ਇਨਫੋਰਮੇਸ਼ਨ ਨਹੀਂ ਦਿੰਦਾ, particularly when we recruit these students or even when they are inducted here, is actually ਹਰ ਇੱਕ ਯੂਨੀਵਰਸਿਟੀ ਦੇ ਵਿੱਚ ਇੱਕ ਵੈਲਫੇਅਰ ਟੀਮ ਜ਼ਰੂਰ ਹੁੰਦੀ ਆ, ਖਾਸ ਕਰਕੇ ਇੰਟਰਨੈਸ਼ਨਲ ਸਟੂਡੈਂਟਸ ਵਾਸਤੇ, ਐਂਡ ਉਹ ਇਨਫੋਰਮੇਸ਼ਨ ਸਟੂਡੈਂਟਾਂ ਨੂੰ ਨਹੀਂ ਪਤਾ ਹੁੰਦੀ। ਸੋ ਮੈਂ ਬਹੁਤ ਵਾਰ ਇੰਟਰਨੈਸ਼ਨਲ ਸਟੂਡੈਂਟਸ ਨਾਲ ਮੇਰਾ ਵਾਹ ਪਿਆ, ਐਂਡ ਐਵਰੀ ਸਿੰਗਲ ਟਾਈਮ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਉਹਨਾਂ ਲਈ ਕੋਈ ਸੈਪਰੇਟ ਐਡਮਿਨਿਸਟ੍ਰੇਸ਼ਨ ਟੀਮ ਆ, ਫੀਸ ਫੰਡਿੰਗ ਸਪੋਰਟ ਟੀਮ ਆ, ਜਾਂ ਉਹਨਾਂ ਵਾਸਤੇ ਵੈਲਫੇਅਰ ਸਪੋਰਟ ਟੀਮ ਆ, ਜਾਂ ਹੈਲਥ ਟੀਮ ਆ, GP ਆ ਯੂਨੀਵਰਸਿਟੀ ਦੇ ਤਹਿਤ, ਉਹ ਚੀਜ਼ਾਂ ਉਹਨਾਂ ਲਈ ਬਿਲਕੁਲ ਅਨਨੋਨ ਹੁੰਦੀਆਂ। And what happens is, because they don't know about those support services, ਇੱਕ ਤਾਂ ਧੱਕੇ ਬਹੁਤ ਖਾਂਦੇ ਆ, they are accessing services that aren't supportive, and sometimes ਉਹ ਗਲਤ ਬੰਦਿਆਂ ਦਾ ਸ਼ਿਕਾਰ ਬਣਦੇ, as we already discussed। ਦੂਸਰੀ ਗੱਲ, ਉਹ ਫਿਰ ਕਿਸੇ ਨਾ ਕਿਸੇ ਤਰ੍ਹਾਂ ਫੀਸ ਭਰਨ ਵਾਸਤੇ ਕੰਮਾਂ 'ਚ ਪੈਂਦੇ ਆ, they are not attending classes, and I would say ਪਹਿਲਾ ਸਮੈਸਟਰ ਖਤਮ ਹੋਣ ਤੋਂ we see them go। ਉਹ ਸਾਨੂੰ ਮਿਲਦੇ ਨਹੀਂ, ਤੁਸੀਂ ਉਹਨਾਂ ਨੂੰ ਕੰਟੈਕਟ ਕਰੋ, ਫੋਨ ਨਹੀਂ ਚੁੱਕਦੇ, ਈਮੇਲ ਦਾ ਜਵਾਬ ਨਹੀਂ ਹੁੰਦਾ, and we don't know where they go, unfortunately। ਇਹ ਸਭ Don't universities have a responsibility here? They give them glossy brochures, they draw them in, and then this, I mean, isn't that irresponsible? Do you know, there is a recent strategy that the Office for Students launched, Gurnam, this year, which is a 3-year plan, and the plan is that every university should have a very clear safeguarding protocol। So ਜਦੋਂ ਵੀ ਇਦਾਂ ਦਾ ਕੋਈ ਵੀ instance issue present ਹੁੰਦਾ ਆ, ਯੂਨੀਵਰਸਿਟੀ ਦੀ ਜ਼ਿੰਮੇਵਾਰੀ ਆ ਵੀ ਉਸ ਸਟੂਡੈਂਟ ਨੂੰ ਸੁਰੱਖਿਅਤ ਕਰਨ, ਉਹਨਾਂ ਨੂੰ ਉਹ ਸੰਸਥਾਵਾਂ ਨਾਲ ਜੋੜਨ ਜਿੱਥੋਂ ਉਹ ਐਕਸੈਸ ਕਰ ਸਕਦੇ support for those issues। So yes, we have a responsibility, but I think the challenge is when we have no means of contacting them, we lose them, it's very difficult to make that contact। Absolutely। ਮੋਹਨ ਸਿੰਘ ਜੀ, ਮੈਂ ਤੁਹਾਡੇ ਕੋਲ ਨਿੰਮ ਨੇ ਜਿੱਦਾਂ ਗੱਲ ਕੀਤੀ, ਕਹਿੰਦੀ ਵੀ ਕਈ ਵਾਰੀ ਉੱਥੇ ਪਹੁੰਚਦੇ ਵੀ ਨਹੀਂ ਸਟੂਡੈਂਟ ਹੈਗੇ ਆਪਦੀ ਕਲਾਸਾਂ ਤੇ, ਸੋ ਇਹ ਕੀ ਕਾਰਨ ਹੋ ਸਕਦਾ ਆ? ਜਿਹੜੇ ਮਾਂ-ਬਾਪ ਭੇਜਦੇ ਆ ਉਹ ਕਿਹੜੇ ਕੰਮ ਨੂੰ ਭੇਜਦੇ ਆ ਉਹਦੇ ਬੱਚਿਆਂ ਨੂੰ, ਵੀ ਸਾਨੂੰ ਮੰਗਾ ਲੈਣ, ਜਾਂ ਕੀ ਆ, ਕੀ ਰੀਜ਼ਨ ਕੀ ਆ? ਕੈਨੇਡਾ ਤਾਂ ਇਹ ਚੱਕਰ ਹੁੰਦਾ, ਜ਼ਿਆਦਾ ਮੰਗਾ ਲਓ। Basically, it's another form of getting out the country, you know, and a legal way to get out। Next semester the paise bhar ke then you disappear। तो ट्रैक्टर अगर बंद है तो टैक्सी चलाऊंगा, तो मैं तो बिल्डिंग वगैरह जो बिल्डिंग है सारे देख लो, वो अपने मुंडे लगे होंगे। very few ਜਿਹੜੇ ਆ ਸਹੀ ਸਟੂਡੈਂਟ ਆ, ਜਿਹੜੇ ਆਪਣੇ ਪੜ੍ਹਦੇ ਆ, ਤੇ ਕਈ ਲੋਕ very big। I think that the big responsibility ਜਿਹੜੀ ਏਜੰਟਸ ਆ, ਯੂਨੀਵਰਸਿਟੀਜ਼ ਆ, because the picture the movie they saw them home is a phenomenal movie। ਆ ਹੋਊਗਾ, ਇਹ वो ਹੋਊਗਾ, ਤੇ ਕਈ ਬੰਦਿਆਂ ਦੇ ਉਦਾਂ ਹੀ ਸਿਰ ਚੱਕੇ ਜਾਂਦੇ ਆ। ਹੱਕ ਬੰਦਾ ਮੈਂ ਆਪਣੇ ਬੱਚੇ ਦਾ ਭਵਿੱਖ ਜਿਹੜਾ ਚੰਗਾ ਹੋਵੇ, ਤੇ ਉਹ ਕਈਆਂ ਨੇ ਤੇ ਜਿੱਦਾਂ ਪਹਿਲੇ ਸਮੈਸਟਰ ਲਈ ਆਪਣਾ ਇੱਕ ਕਿੱਲਾ ਜ਼ਮੀਨ ਦਾ ਵੀ ਵੇਚ ਕੇ, ਹੈ ਨਾ, ਤੇ ਉਹਨਾਂ ਨੂੰ ਇੱਕ ਸਮੈਸਟਰ ਤੇ ਵੀਜ਼ਾ ਲਾਉਣ ਨੂੰ, ਉੱਥੇ ਵੀਜ਼ਾ ਲਾਉਣ ਨੂੰ, ਆਈਲੈਟਸ ਲਾਉਣ ਨੂੰ ਉਹਨਾਂ ਦੇ ਕਾਫੀ ਪੈਸੇ ਲੱਗਦੇ ਆ। ਤੇ ਉਹ ਜਿਹਨਾਂ ਦੇ ਸੁਣੀਆਂ ਸੁਣਾਈਆਂ ਗੱਲਾਂ ਲੋਕਾਂ ਕੋ ਤਾਂ ਬਿਨਾਂ, ਜਿੱਦਾਂ ਨਿੰਮ ਨੇ ਵੀ ਕਿਹਾ, ਕੋਈ ਉਹਨਾਂ ਨੂੰ ਪਤਾ ਨਹੀਂ, ਕੋਈ ਤਰੀਕਾ ਨਹੀਂ, ਕੋਈ ਆਈਡੀਆ ਨਹੀਂ ਵੀ ਕੀ ਜਦ ਯੂਨੀਵਰਸਿਟੀ ਜਾਣਾ ਕੀ ਉੱਥੇ ਉਹਨਾਂ ਨੇ ਕੀ ਸਾਹਮਣਾ ਕਰਨਾ ਆ। ਅਸੀਂ 10 ਸਾਲ ਪਹਿਲਾਂ ਜਦੋਂ ਐਲਫਰਡ ਦਾ ਰੌਲਾ ਪਿਆ ਸੀਗਾ, ਅਸੀਂ ਉਦੋਂ ਇੱਕ ਕੈਂਪੇਨ ਚਲਾਈ ਸੀ ਪੰਜਾਬ ਦੇ ਨਿਊਜ਼ਪੇਪਰਾਂ ਵਿੱਚ। ਅਸੀਂ ਸੈਂਟਰ ਸਪਰੈਡ ਲਾਇਆ ਵੀ ਸੋਚ ਸਮਝ ਕੇ ਆਪਣੇ ਬੱਚਿਆਂ ਨੂੰ ਭੇਜੋ, ਸਪੈਸ਼ਲੀ ਬੱਚਿਆਂ ਨੂੰ। The picture is not the same that been painted to you। UK ਦੇ ਵਿੱਚ ਤਾਂ ਹਟ ਗਿਆ ਕਿਉਂਕਿ ਗੌਰਮੈਂਟ ਨੇ ਹਟਾਤਾ, ਬੋਗਸ ਕਾਲਜ ਸੀ।
ਫਿਰ ਸਾਰੀ ਜਿਹੜੀ ਆਪਣੀ ਜਿਹੜੀ ਇਮੀਗ੍ਰੇਸ਼ਨ ਆ ਉਹ ਨਿਊਜ਼ੀਲੈਂਡ ਨੂੰ, ਆਸਟ੍ਰੇਲੀਆ ਨੂੰ, ਸਟੂਡੈਂਟ ਕੈਨੇਡਾ ਨੂੰ। ਐਂਡ ਜੇ ਤੁਸੀਂ ਹੈ ਨਾ 1 ਵੀਕ ਤੁਸੀਂ ਆਹ ਪ੍ਰੋਗਰਾਮ ਤੁਸੀਂ ਕੀਤਾ, ਇਸ ਪ੍ਰੋਗਰਾਮ ਦੇ ਵਿੱਚ ਤੁਸੀਂ 4 ਜਾਣੇ ਇੱਕ ਗੇੜਾ ਮਾਰਿਆ ਤੇ ਤੁਹਾਨੂੰ ਬਰੈਂਪਟਨ ਦੇ ਵਿੱਚ ਹੀ ਤੁਸੀਂ ਮੁੜ ਕੇ ਤੁਸੀਂ ਇਟਸ ਜਸਟ ਸ਼ੌਕ, ਇਟ ਵਾਸ ਜਸਟ ਸ਼ੌਕ ਕੰਪਲੀਟ। ਕੀ ਹਾਲ ਹੈ ਬੱਚੀਆਂ ਦਾ, ਤੁਸੀਂ ਲਾਈਵ ਟੈਲੀ ਤੇ ਹੈ ਨਾ ਆਪਣੀਆਂ ਹੀ ਬੱਚੀਆਂ, ਆਪਣੀਆਂ ਹੀ ਧੀਆਂ, ਆਪਾਂ ਆਪਣਾ ਝੱਗਾ ਚੱਕਣਾ। ਇਟਸ ਰੀਅਲੀ ਵੈਰੀ ਵੈਰੀ ਹੌਰਿਬਲ ਸਟਫ ਵਾਟਸ ਹੈਪਨਿੰਗ ਟੂ them। ਤੇ BBC ਦੇ ਨਾਲ, BBC ਦੇ ਨੇ ਮੈਨੂੰ ਇੱਕ ਵੈਬਸਾਈਟ ਦਿਖਾਲੀ ਸੀ, ਸੈਕਸ ਵਰਕਰਸ ਵੈਬਸਾਈਟ। ਉਹ ਕਹਿੰਦੇ if you put this code in, you will see how many Punjabi girls are in and around the Elford, West London area. Offering their service, and they were all students. ਸੋ ਅੱਛਾ, ਆਪਾਂ ਹੁਣ ਮੈਂ ਦੱਸਵਾਂ ਵੀ ਆਪਾਂ ਕਾਲਸ ਵੀ ਲੈ ਸਕਦੇ ਹਾਂ ਔਨ ਦ ਸਕਰੋਲ। ਥੋੜਾ ਔਖਾ ਹੈ, ਪਰ ਜੇ ਤੁਸੀਂ ਦੇਖਦੇ ਉੱਤੇ ਲਿਖਿਆ ਜਿੱਥੇ ਫॉर ਮੋਰ ਇਨਫੋਰਮੇਸ਼ਨ ਕੰਟੈਕਟ, ਤੁਸੀਂ ਆ ਫੋਨ ਹੁਣ ਕਰ ਸਕਦੇ ਆ ਐਂਡ ਯੂ ਕੈਨ ਕਮ ਲਾਈਵ ਔਨ ਦ ਸ਼ੋ 07706 591796। ਤਾਂ ਤੁਸੀਂ ਕਾਲ ਕਰਕੇ ਆਪਣੀ ਵੀ ਵਿਚਾਰ ਦੇ ਸਕਦੇ। ਭੈਣ ਜੀ, ਮੈਂ ਤੁਹਾਡੇ ਕੋਲ ਮੁੜ ਕੇ ਤੁਸੀਂ ਥੋੜਾ ਜਿਹਾ ਜ਼ਿਕਰ ਕੀਤਾ ਸੀ ਵੀ ਤੁਸੀਂ ਗੁਰਦੁਆਰਿਆਂ ਨੂੰ ਵੀ ਕਿਹਾ ਵੀ ਕੁਝ ਕਰੋ ਇਹਦੇ ਬਾਰੇ। ਹੁਣ ਮੈਂ ਕਈ ਵਾਰੀ ਸੋਚਦਾ ਆਪਣੇ ਬਹੁਤ ਆਲੀਸ਼ਾਨ ਗੁਰਦੁਆਰੇ ਬਣਾਉਂਦੇ ਆ, ਵੱਡੀਆਂ ਬਿਲਡਿੰਗਾਂ ਬਣਾਉਂਦੀਆਂ, ਔਰ ਕਈ ਗੁਰਦੁਆਰੇ 4 ਹਾਲ ਹੁੰਦੇ, ਖਾਲੀ ਪਏ ਆ ਹਾਲ। ਤਾਂ ਕਿਉਂ ਨਾ ਗੁਰਦੁਆਰੇ ਆਪਣੀਆਂ ਬੱਚੀਆਂ ਲਈ ਜਾਂ ਜਿੱਦਾਂ ਵੀ ਜਿੱਥੇ ਹੁਣ ਬਾਹਰ ਸ਼ੋਸ਼ਣ ਦੇ ਗੁਰਦੁਆਰੇ ਵਿੱਚ ਉਹਨਾਂ ਵਾਸਤੇ ਕੋਈ ਨਾ ਕੋਈ ਸਹੂਲਤਾਂ ਬਣਾਉਣ। ਕੀ ਤੁਸੀਂ ਇਸ ਪਾਸੇ ਕੋਈ ਉਪਰਾਲੇ ਹੋਏ ਆ ਜਾਂ ਤੁਹਾਨੂੰ ਪਤਾ ਕੋਈ ਗੁਰਦੁਆਰਾ ਇਦਾਂ ਸਪੋਰਟ ਕਰਦਾ? ਪਤਾ ਕੀ, ਜਦੋਂ ਅਸੀਂ ਕਾਨਫਰੰਸ ਕੀਤੀ ਸੀਗੀ ਨਾ, ਉੱਥੇ 5 ਬੰਦੇ ਬੈਠੇ ਸੀਗੇ, 150 ਬੰਦੇ ਆਏ ਸੀਗੇ ਉੱਥੇ ਆਲ ਟੂਗੇਦਰ। ਉਹ ਜਿੱਥੇ 5 ਬੰਦੇ ਚ 2 ਸਿੰਘ ਬੈਠੇ ਸੀ ਪੱਗਾਂ ਵਾਲੇ। ਗੁਰਦੁਆਰੇ ਵੱਲੋਂ ਕੋਈ ਆਇਆ ਹੀ ਨਹੀਂ ਸਾਡੀ ਕਾਨਫਰੰਸ ਦੇ ਵਿੱਚ, ਹਨਾ। ਉਹ ਜਦੋਂ ਏਦਾਂ ਦਾ ਸਬਜੈਕਟ ਹੁੰਦਾ ਨਾ ਤੇ ਉਹ ਕੰਨੀ ਕਤਰਾਉਂਦੇ, ਉਹ ਆਉਂਦੇ ਹੀ ਨਹੀਂ, ਉਹ ਹੈਗੇ ਮੋਰੇ ਨਹੀਂ ਹੁੰਦੇ, ਹਨਾ। ਤੇ ਉਦੋਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਬੀਬੀਆਂ ਨੂੰ ਇੱਥੇ, ਉਦੋਂ ਇਹ ਬੰਦਿਆਂ ਨੂੰ ਸੌਣ ਦਿੰਦੇ ਸੀਗੇ। ਉਹ ਜਿਹੜਾ ਗੁਰਦੁਆਰੇ ਦਾ ਰਿਸੈਪਸ਼ਨ ਹਾਲ ਸੀਗਾ ਨਾ, ਉੱਥੇ ਉਹ ਬੰਦਿਆਂ ਨੂੰ ਸੌ ਲੈਣ ਦਿੰਦੇ ਸੀਗੇ ਰਾਤ ਨੂੰ, ਹਨਾ। ਉਹਨਾਂ ਨੂੰ ਖਾਣ ਪੀਣ ਨੂੰ ਦੇ ਦਿੰਦੇ ਸੀ, ਉਹਨਾਂ ਨੂੰ ਫਰੈਸ਼ ਜਰਾਬਾਂ ਦਿੰਦੇ ਸੀ, ਉਹਨਾਂ ਨੂੰ ਕੰਬਲ ਸਵੈਟਰ ਦਿੰਦੇ ਸੀ। ਕਈ ਮੁੰਡੇ ਉਹ ਰੇਲਵੇ ਸਟੇਸ਼ਨ ਦੇ ਰੇਲਵੇ ਟਰੈਕਸ ਦੇ ਸਾਈਡ ਤੇ ਸੌਂਦੇ ਸੀ ਜਾਂ ਟਨਲ ਦੇ ਹੇਠਾਂ ਸੌਂਦੇ ਹੁੰਦੇ ਸੀਗੇ, ਹਨਾ। ਤੇ ਕਈਆਂ ਦਾ ਉੱਥੇ ਇੱਕ ਮਰਡਰ ਵੀ ਹੋਇਆ ਸੀ, ਉਹ ਸੈਮਟਰੀ ਦੇ ਵਿੱਚ ਉਹ ਬ੍ਰਿਕ ਦੇ ਨਾਲ ਉਹਨਾਂ ਨੇ ਲੜ ਪਏ ਸੀ ਮੁੰਡੇ, ਹਨਾ। ਤੇ ਸੋ ਉਦੋਂ ਅਸੀਂ ਕਿਹਾ ਸੀ ਤੁਸੀਂ ਮੁੰਡਿਆਂ ਦੀ ਤਾਂ ਲੁੱਕ ਆਫਟਰ ਕਰ ਰਹੇ ਆ, ਕੁੜੀਆਂ ਦਾ ਕੀ ਕਰਾਂਗੇ? ਕਹਿੰਦੇ ਕੁੜੀਆਂ ਨੂੰ ਨਹੀਂ ਅਸੀਂ ਰੱਖ ਸਕਦੇ, ਇਹ ਸਾਡੇ ਤੇ ਕੋਈ ਐਲੀਗੇਸ਼ਨ ਲਾ ਦੇਣ ਕਿ ਅਸੀਂ ਇਹਨਾਂ ਨੂੰ ਛੇੜਿਆ ਜਾਂ ਕੁਛ ਕਿਹਾ, ਹਨਾ। ਸੋ ਉਹ ਕੁੜੀਆਂ ਨੂੰ ਨਹੀਂ ਉਹ ਸਪੋਰਟ ਦੇ ਰਹੇ ਸੀਗੇ, ਕੋਈ ਸਪੋਰਟ ਨਹੀਂ ਉਹਨਾਂ ਨੇ ਦਿੱਤੀ ਕੁੜੀਆਂ ਨੂੰ ਉਦੋਂ, ਹਨਾ। ਤੇ ਉਦਾਂ ਆਪਾਂ ਗੁਰਦੁਆਰੇ ਤੇ ਵੀ ਰਿਲਾਈ ਕਰਦੇ ਆ ਬਹੁਤ ਕਿ ਗੁਰਦੁਆਰੇ ਵਾਲੇ ਕਰਨ, ਪਰ ਮੈਂ ਕਹੂੰਗੀ ਆਪਣੀ ਕਮਿਊਨਿਟੀ ਦੇਖੋ ਕਿੰਨਾ ਖਰਚਾ ਕਰਦੀ ਆ ਵੈਡਿੰਗਸ ਤੇ। ਜੇ ਉਹ ਕਿਸੇ ਨੂੰ ਪੜ੍ਹਾ ਦੇਵੇ, ਉਹ ਇੱਕ ਤਰ੍ਹਾਂ ਐਜੂਕੇਸ਼ਨ ਗਹਿਣਾ ਹੀ ਆ ਬੱਚਿਆਂ ਦਾ, ਹਨਾ। ਜੇ ਉਹ ਪੈਸਾ ਕਿਸੇ ਬੱਚੇ ਤੇ ਲਾ ਦੇਣ, ਕਿਸੇ ਬੱਚੇ ਨੂੰ ਪੜ੍ਹਾ ਦੇਣ, ਉਹ ਚੰਗੀ ਗੱਲ ਨਹੀਂ ਹੈਗੀ। ਜਿਹੜਾ ਉਹ ਰੋੜਦੇ ਆ ਪੈਸੇ, ਉਹ ਚਲੋ ਉਹ ਤਾਂ ਜਿਹੜੇ ਪੰਜਾਬ ਚ ਉਹ ਤਾਂ ਕਹਿੰਦੇ ਅਸੀਂ ਆਪਣੀ ਜ਼ਮੀਨਾਂ ਵੇਚ ਕੇ ਬੱਚਿਆਂ ਨੂੰ ਬਾਹਰ ਭੇਜਦੇ ਅਸੀਂ ਕੰਮ ਦੇ ਪੜ੍ਹਾਈ ਵਾਸਤੇ। ਹਾਂਜੀ, ਹੋ ਸਕਦਾ ਨਿੰਮ ਇਦਾਂ ਵੀ ਹੋ ਸਕਦਾ ਵੀ ਜਿਹੜੇ ਮਾਂ-ਬਾਪ ਉਹਨਾਂ ਨੂੰ ਪਤਾ ਹੀ ਨਹੀਂ ਇਸ ਬਾਰੇ, that they're just ignorant. They actually have this false and that their children actually send them false information. Yes, absolutely. I think there's 2 things. The first one is ਇੱਕ ਜਿਹੜਾ ਸਾਡਾ ਨੈਰੇਟਿਵ ਹੈ ਕਮਿਊਨਿਟੀ ਦਾ, ਉਹ ਹੈਗਾ ਕਿ ਇਹ ਚੀਜ਼ ਤਾਂ ਹੁੰਦੀ ਹੋਈ ਨਹੀਂ ਸਾਡੀ ਕਮਿਊਨਿਟੀ 'ਚ। ਤੇ ਦੂਸਰੀ ਆ ਇੱਕ ਅਸੀਂ ਬੱਚਿਆਂ 'ਚ ਮਤਲਬ ਮੁੰਡੇ ਕੁੜੀਆਂ 'ਚ ਫਰਕ ਜਿਹੜੀ ਵਿਤਕਰਾ ਕਰਦੇ ਆ, ਉਹ ਹਜੇ ਤੱਕ ਹੋ ਰਹੀ ਆ, ਉਹ ਕਿਤੇ ਗਈ ਨਹੀਂ ਹੈਗੀ। You know, there's a saying, boys are made of gold and girls are silk. So ਕੁੜੀਆਂ ਰੇਸ਼ਮ ਦੀਆਂ, ਮੁੰਡੇ ਸੋਨੇ ਦੇ, you know। ਪਰ ਨਹੀਂ, ਮੈਂ ਇੱਥੇ ਆਉਣਾ ਚਾਹੁੰਦੀ ਆ ਨੇ ਕਰਕੇ, ਜਿੱਦਾਂ ਆਪਾਂ ਕਹਿੰਦੇ ਮੁੰਡੇ ਕੁੜੀਆਂ ਦੀ ਗੱਲ ਕਰਦੇ, ਉਹ ਵੀ ਗਰੂਮ ਹੁੰਦੇ ਆ ਜਿਹੜੇ ਮੁੰਡੇ ਵੀ ਆ ਤੇ ਕੁੜੀਆਂ ਹੀ ਆ ਕਦੇ। ਹਾਂਜੀ, ਉਹੀ ਮੈਂ ਗੱਲ ਕਰਨਾ ਚਾਹ ਰਹੀ ਸੀ ਕਿ ਅਸੀਂ ਇਹ ਅਸਿਊਮ ਕਰਦੇ ਕਿ ਸਿਰਫ ਇਹ ਸ਼ੋਸ਼ਣ ਬੱਚਿਆਂ ਨਾਲ ਹੋ ਰਿਹਾ, ਐਕਚੁਅਲੀ ਮੁੰਡਿਆਂ ਨਾਲ ਵੀ ਹੋ ਰਿਹਾ। ਮੈਂ ਇੱਕ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੀ ਹਾਂ, ਪ੍ਰੋਗਰਾਮ ਲੀਡ ਕਰਦੀ ਹਾਂ, ਹੋਰ ਵੀ ਯੂਨੀਵਰਸਿਟੀਆਂ ਨਾਲ ਲਿੰਕ ਰੱਖਦੀ ਹਾਂ। ਪਰ ਮੈਂ ਇਹ ਕਹਿ ਸਕਦੀ ਕਿ ਜਿੰਨੀਆਂ ਕੁੜੀਆਂ ਇੰਟਰਨੈਸ਼ਨਲ ਸਟੂਡੈਂਟਸ, ਉਨੇ ਹੀ ਮੁੰਡੇ ਆ। There is the data would suggest that women are at greater risk, but actually from my experience I see both. ਮੈਨੂੰ ਇੱਕ ਗੱਲ ਯਾਦ ਆਈ ਕਿ ਇੱਕ ਬੰਦਾ ਵਾਪਸ ਗਿਆ ਇੰਡੀਆ ਤੇ ਉਹਦਾ ਫਾਦਰ ਉਹਨੂੰ ਪੁੱਛਦਾ ਆ
ਬੇਟਾ ਤੂੰ ਪੈਸੇ ਤਾਂ ਭੇਜਦਾ ਨਹੀਂ ਉੱਥੋਂ, ਫਲਾਣੇ ਨੈਕਸਟ ਡੋਰ ਦੇ ਕੁੜੀ ਇੰਨੇ ਪੈਸੇ ਭੇਜਦੀ ਆ ਹਨਾ, ਤੇ ਉਹ ਕਹਿੰਦਾ ਤੂੰ ਤਾਂ ਪੈਸੇ ਭੇਜਦਾ ਨਹੀਂ। ਤੇ ਉਹ ਮੁੰਡਾ ਆਪਣੇ ਪਿਓ ਨੂੰ ਕਹਿੰਦਾ ਉਹ ਕੁੜੀ ਆ, ਉਹ ਇਹ ਧੰਦਾ ਕਰ ਸਕਦੀ ਆ, ਉਹ ਇਸ ਧੰਦੇ ਤੋਂ ਪੈਸੇ ਬਣਾ ਕੇ ਤੁਹਾਨੂੰ ਪੈਸੇ ਭੇਜ ਰਹੀ ਆ, ਮੈਂ ਮੁੰਡਾ ਮੈਂ ਨਹੀਂ ਤੁਹਾਨੂੰ ਭੇਜ ਸਕਦਾ ਉਦਾਂ ਦੇ ਪੈਸੇ ਹਨਾ। ਸੋ ਇਹ ਸੱਚ ਸੈਡ ਥਿੰਗ ਕਿ ਮੁੰਡੇ ਨੇ ਏਦਾਂ ਗੱਲ ਕੀਤੀ ਕਿ ਉਹ ਕੁੜੀ ਆ, ਉਹ ਬਣਾ ਸਕਦੀ ਆ ਪੈਸੇ, ਮੈਂ ਨਹੀਂ ਬਣਾ ਸਕਦਾ ਪੈਸੇ, ਤੇ ਮੈਂ ਤਾਂ ਤੁਹਾਨੂੰ ਇੰਨੇ ਨਹੀਂ ਪੈਸੇ ਭੇਜਦਾ। ਉਹ ਕੁੜੀ ਆ, ਉਹ ਤਾਂ ਤੁਹਾਨੂੰ, ਉਹ ਕੁੜੀ ਹੈ ਜਿਹੜੀ, ਉਹ ਕਹਿੰਦੇ ਉਹ ਕੁੜੀ ਨੇ ਇੰਨੇ ਪੈਸੇ ਭੇਜੇ, ਉਹਨਾਂ ਨੇ ਕੋਠੀ ਬਣਾ ਲਈ। ਮਤਲਬ ਉਹ ਕੁੜੀ ਦੀ ਸਿਫਤ ਕਰਦੇ ਸੀਗੇ। ਪਰ ਉਹ ਸੋ ਦੇਰ ਇਜ਼ ਅ ਸਟਿਗਮਾ ਹੈ ਕਿ ਫੈਮਲੀਆਂ ਨੂੰ ਪਿੱਛੇ ਇੰਨਾ ਹੀ ਆ ਕਿ ਪੈਸੇ ਭੇਜੋ, ਪਤਾ ਨਹੀਂ ਉਹਨਾਂ ਨੂੰ, ਉਹ ਜਿੱਦਾਂ ਮਰਜ਼ੀ ਭੇਜੋ, ਸਾਨੂੰ ਬਸ ਪੈਸੇ ਹੀ ਭੇਜੋ, ਸਾਨੂੰ ਪੈਸੇ। ਮੈਂ ਇਹੀ ਜਿਹੜੀ ਤੁਸੀਂ ਐਂਟੀ ਸਟਿਗਮਾ ਦੀ ਮਾਊਂਟ ਸੀ, ਮੈਂ ਤੁਹਾਡੇ ਤੇ ਆਉਂਗਾ। ਕਈ ਵਾਰੀ ਨਾ ਸਾਡੇ ਲੋਕੀ ਹੁਣ ਆਪਣੀ ਕੋਲ ਵੀ ਨਹੀਂ ਕੋਈ ਆਈ, ਜਦੋਂ ਆਪਾਂ ਇਦਾਂ ਦੇ ਸਬਜੈਕਟਸ ਲੈਂਦੇ ਆ ਨਾ ਤਾਂ ਲੋਕੀ ਚੁੱਪ ਧਾਰ ਲੈਂਦੇ ਆ, ਮੌਨ ਧਾਰ ਲੈਂਦੇ ਆ ਵੀ ਸਾਨੂੰ ਕੀ ਆ। they brush it under the carpet। ਨਹੀਂ, ਮੈਂ ਪੁਆਇੰਟ ਰੱਖਣਾ ਸੀ ਮੋਹਨ ਸਿੰਘ ਕੋਲ। ਇੱਕ ਸਾਡੇ ਚ ਕਿਵੇਂ ਕਿ ਜਦੋਂ ਤੁਸੀਂ ਗੱਲ ਨਾ ਕਰੋ ਤਾਂ ਤੁਸੀਂ ਕਹਿੰਦੇ ਵੀ ਇਸ਼ੂ ਹੈ ਨਹੀਂ ਸਾਡੇ ਚ ਜੀ। ਗੁਰਦੁਆਰੇ ਕਹਿੰਦੇ ਸੀ ਸਾਡੀ ਕਮਿਊਨਿਟੀ ਕੋਈ ਨਾ, ਮੈਂ ਹਾਂਜੀ ਮੈਂ ਮੋਹਨ ਸਿੰਘ ਕਿਉਂਕਿ ਬਹੁਤ ਕਿਉਂਕਿ ਹੀ ਇਜ਼ ਬੀਨ ਵਰਕਿੰਗ ਔਨ ਦ ਗਰਾਊਂਡ। ਔਰ ਤੁਹਾਨੂੰ ਆਪ ਰੋਕਿਆ ਗਿਆ ਵੀ ਤੁਸੀਂ ਇਸ ਫੀਲਡ ਦੇ ਵਿੱਚ ਕੰਮ ਨਾ ਕਰੋ। ਹਾਂਜੀ ਹਾਂਜੀ। ਹਾਊ ਡੂ ਵੀ ਬ੍ਰੇਕ ਦਿਸ ਸਾਇਲੈਂਸ, ਹਾਊ ਡੂ ਵੀ ਬ੍ਰੇਕ ਇੱਕ ਫਾਲਸ ਜਿਹੜੀ ਸਾਡੇ ਚ ਹੈਗੀ ਆ ਵੀ ਇਮੇਜ ਸਾਡੀ ਵੀ ਅਸੀਂ ਸਾਫ਼ ਆ, ਦੂਜਿਆਂ ਚ ਪ੍ਰੋਬਲਮ ਹੈਗੀਆਂ। Paji, the only thing I can say is that by shouting louder than the other people are, ਆਪਾਂ ਨੂੰ ਕੋਈ ਵੀ ਕਹਿ ਦੇਵੇ, ਜਦੋਂ ਅਸੀਂ ਆਪਣੇ ਬੱਚਿਆਂ ਦੀ ਕੇਸ ਸੈਕਸ਼ੂਅਲ ਅਬਿਊਜ਼ ਕੇਸ ਮੋਹਰੇ ਲਿਆਂਦੇ ਆ ਤਾਂ ਲੋਕੀ ਕਹਿੰਦੇ ਤੁਸੀਂ ਇਹ ਕਿਉਂ ਲਾਉਂਦੇ, ਆਪਣਾ ਕਿਉਂ ਝਗੜਾ ਚੱਕਦੇ ਆ। ਤੇ 2015 ਵਿੱਚ ਅਸੀਂ ਕੇਸ ਲਿਆਂਦੇ ਸੀ, ਇੱਕ ਰਾਤ ਨੂੰ ਅਸੀਂ ਡਾਕੂਮੈਂਟਰੀ ਸ਼ੁਰੂ ਕੀਤੀ ਸੀ ਆਪਣੇ ਚੈਨਲ ਦੇ ਉੱਤੇ, ਤੇ ਰਾਤੋਂ ਰਾਤ ਸਾਨੂੰ 39 ਕੇਸ ਕਾਲ ਆ ਗਈ ਆ। ਹਾਂਜੀ, ਕਾਲ ਆ ਗਈ। I do believe that ਹਾਂਜੀ ਅੱਜ ਪ੍ਰੋਗਰਾਮ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਦੇ ਬਾਰੇ? ਮੇਰਾ ਨਾਮ ਸੁਖਦੇਵ ਹੈ। ਹਾਂਜੀ। And I think to some extent parents are to blame as well, because they don't do a proper research. They just send their children out like everybody else is doing, rather than going into the full details as to whether the children have enough money for the duration of the course, they have somewhere to live. I was in India a couple of years ago, and I was in a restaurant with my husband, and there was a grandfather and a grandson sitting there with an agent. And the agent was showing them a rosy picture, saying, "Oh yes, England is so good, send your grandson there." And the poor granddad had sold his land, collected the money to give it to the agent. And the agent was saying, "Go there, you will enjoy yourself. And, you have nothing to feel sorry for. And you will be, the government there will provide everything for you." So the grandfather and the grandson were so happy, thinking they're going to come here, everything is going to be laid out for them. And then the agent turned around and said, "Well, it's all right, you can give me a party later on." So I think ignorance plays a big part in this. And due to ignorance, it's common sense, isn't it, that ਹੁਣ ਸਾਡੇ ਵੀ ਬੱਚੇ ਆ ਜਦੋਂ ਹੁਣ ਵੱਡੇ ਹੋ ਗਏ ਆ, common sense that if you send your child even on a school trip or anywhere that you do some safeguarding. But these people, they send them across the world, should they be thinking about these issues? That's what I'm saying. Parents are to some extent to be blamed, as well as the agents who will do anything to get their money and persuade parents to send the kids here in England. And as a community, I think we are a sad community where we see someone struggling and we close our eyes and ears. Okay. We do not go out and step out to help other people. Thank you for letting me, Panji. Thank you so much. Thank you very much, Auntie. Sukhdev Kaur Singh, I don't know if anybody picks up. I mean, we have to hold the parents responsible. The problem is ਤੁਸੀਂ ਹੈ ਨਾ ਪਿੰਡਾਂ ਵਿੱਚ ਜਾਓ, ਇਹ ਅਨਐਜੂਕੇਟਡ ਆਪਣੇ ਪੇਰੈਂਟਸ ਹੁੰਦੇ, ਗਰੀਬੀਆਂ ਹੁੰਦੀਆਂ, ਉਹਨਾਂ ਨੇ ਗਰੀਬੀਆਂ, ਉਹ ਜਦੋਂ ਤੁਹਾਨੂੰ ਪਿਕਚਰ ਇਦਾਂ ਦੀ ਪੇਂਟ ਕਰ ਦਿੰਦੇ, ਤੁਸੀਂ ਆਪਣੇ ਇੱਕਦਮ ਪਿਕਚਰ ਦੇ ਮਨ ਸਾਰੀ ਗਰੀਬੀ ਦੂਰ ਹੋ ਜਾਣੀ ਹੈ, ਸਾਡਾ ਬੱਚਾ ਕਿਤੇ ਜਾ ਕੇ ਵੈਸਟ ਦੇ ਵਿੱਚ ਸੈਟਲ ਹੋ ਜਾਊਗਾ। Can you imagine the pressures there under ਕਿ ਇੱਕ ਵੀ ਬੱਚਾ ਚੱਲ ਗਿਆ ਤੇ ਸਾਡੀ ਲਾਈਫ ਭਰ ਦੀ ਇਨਕਮ ਹੋ ਜਾਣੀ ਆ, ਜਾਂ ਅਸੀਂ ਸਾਡਾ ਸਾਰਾ ਠੀਕ ਰਹਿਣਾ। ਐਂਡ ਗਰੀਬੀ ਦੀ ਖਾਤਰ
we've got a brain drain happening in Punjab. You got 200,000 students in Canada. Student ही जाते हैं, रहंदा उत्थे कोई नहीं गा, है ना? So in the next 5-10 years time, तुसी देखो situation कितनी bad होनी है ना? So But we कोई भी what can we do about it? I mean, I think we've diagnosed the problem. We've got 15 minutes left. What can we do? Let's all focus on the what can we do? ਇਹ ਭਾਜੀ ਜਿਹੜੇ ਮੈਂ ਕਹਿ ਰਿਹਾ ਸੀ ਅੱਗੇ ਵੀ ਬੜੇ ਬਿਜ਼ਨਸਮੈਨਾਂ ਨੂੰ ਮੈਂ ਕਹਿੰਦਾ ਹੁੰਦਾ ਵੀ ਜਿਹੜਾ ਇਨਫਰਾਸਟ੍ਰਕਚਰ ਆ ਵੀ ਉਹ ਪੰਜਾਬ ਦੇ ਵਿੱਚ ਬਣਾਓ। ਹੁਣ ਆਪਾਂ ਬਹੁਤ ਲੰਗਰ ਖਿਲਾ ਲਿਆ ਲੋਕਾਂ ਨੂੰ, ਬਹੁਤ ਆਪਾਂ ਕਰ ਲਈ ਆ ਸੇਵਾ। ਆਪਣੇ ਇਨਫਰਾਸਟ੍ਰਕਚਰ ਬਣਾਉਣ, ਆਪਣੀਆਂ ਬਿਜ਼ਨਸਾਂ ਉੱਥੇ ਲਾਉਣ ਤੇ ਆਪਣੇ ਬੱਚਿਆਂ ਨੂੰ ਜੌਬਾਂ ਮਿਲਣ, ਬਾਹਰ ਨਿਕਲਣ ਦਾ ਲੋੜ ਹੀ ਨਾ ਪਵੇ। But because we don't have that kind of infrastructure in Punjab, and ਜਦੋਂ ਆਪਣੇ ਵਰਗੇ ਜਾਂਦੇ ਆਪਾਂ ਗੱਡੀਆਂ ਵਿੱਚ ਘੁੰਮਦੇ, ਸੋਹਣੇ ਕੱਪੜੇ ਪਾਏ ਹੁੰਦੇ, everybody wants a piece of the cake. So everybody's trying to run out to the west to see if they can get a piece of the cake. We do need to invest in Punjab. ਜਿੰਨੇ ਵੀ ਬਾਹਰ NRI ਆ, people that can do it. ਹੁਣ ਕਈ ਕਹਿੰਦੇ ਸੇਵਿੰਗ ਪੰਜਾਬ, ਕਈ ਪ੍ਰੋਗਰਾਮ ਕਰਦੇ, but ਜਿੰਨਾ ਚਿਰ ਆਪਾਂ ਉੱਥੇ ਨਹੀਂ ਕੀਤਾ ਭਾਜੀ, ਉੱਥੋਂ ਸਾਰਿਆਂ ਦੀ ਜੰਮਦੇ ਬੱਚੇ ਦੀ ਇਹ ਆਸ ਆ ਵੀ ਮੈਂ ਬਾਹਰ ਕਿੱਦਾਂ ਨਿਕਲਣਾ। ਮੋਸੇ ਤੁਸੀਂ ਹੁਣ ਦੇਖੋ, ਤੁਸੀਂ ਕਾਫੀ ਤੁਹਾਡੀ ਸੰਸਥਾ ਕਾਫੀ ਚਿਰ ਦੀ ਕੰਮ ਕਰਦੇ ਹੋ, ਯੂ ਵਰਲਡ ਰਿਨਾਊਂਡ ਐਂਡ ਯੂ ਗੋ ਅਕ੍ਰੋਸ ਦ ਵਰਲਡ, ਯੂ ਨੋ ਯੂ ਬੀਨ ਟੂ ਕੈਨੇਡਾ। ਕੀ ਪੰਜਾਬ ਸਰਕਾਰ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਉਹਨਾਂ ਨਾਲ? ਕੋਈ I mean, they're the people who's going to solve the problem on the ground. ਜਦੋਂ ਅਸੀਂ ਹੈ ਨਾ ਪੇਪਰ ਦੇ ਵਿੱਚ ਪਾਇਆ ਸੀਗਾ ਤੇ ਸਾਨੂੰ ਪਤਾ ਕਿੰਨੀ ਦਿੱਕਤ ਆਈ ਸੀਗੀ। ਸਾਨੂੰ MLA ਤੰਗ ਕਰਦੇ ਸੀ, ਅੱਛਾ, ਕਿ ਜੇ ਇੱਥੇ ਤੁਸੀਂ 4 ਵੀਕਾ ਰਹਿਣਾ ਤਾਂ ਆਪਣਾ ਸੈਰ ਸੂਰ ਕਰ ਜਾਓ ਤੇ ਇਦਾਂ ਦੀਆਂ ਗੱਲਾਂ ਨਾ, ਇਦਾਂ ਦੀਆਂ ਟੌਪਿਕਸ ਨਾ ਛੇੜੋ। ਜੀ ਬਲਵਿੰਦਰ ਕੌਰ, ਕਲਚਰ ਆਫ ਡਿਨਾਇਲ ਉਹ ਪੰਜਾਬ ਵੀ ਕਹਿੰਦੇ ਸਾਨੂੰ ਨਾ ਤੁਸੀਂ ਦੱਸੋ। ਹਾਂਜੀ, ਤੁਸੀਂ ਸਾਇਲੈਂਟ ਆ। ਹਾਂਜੀ ਕਾਕੇ ਭਾਜੀ, ਇੱਕ ਗੱਲ ਇਹ ਆ, ਜਦੋਂ ਆਪਾਂ ਕਿਸੇ ਨੂੰ ਉੱਥੇ ਜਾ ਕੇ ਦੱਸਦੇ ਆ ਨਾ, ਉਹ ਕਹਿੰਦੇ ਤੁਹਾਡਾ ਤਾਂ ਸਰਦਾ, ਤੁਹਾਡੇ ਗੱਡੀਆਂ, ਤੁਹਾਡੇ ਘਰ, ਤੁਹਾਡੇ ਨਿਆਣੇ ਸੈੱਟ ਆ, ਤੇ ਤੁਸੀਂ ਹੁਣ ਸਾਨੂੰ ਆਣ ਕੇ ਕਹਿੰਦੇ ਵੀ ਆਹ ਨਾ ਕਰੋ, ਉਹ ਨਾ ਕਰੋ। ਉੱਥੇ ਵੀ ਡਿਨਾਇਲ ਹੋ ਜਾਂਦੀ ਆ। ਤੇ ਫਿਰ ਜਦੋਂ ਤੁਸੀਂ ਦੱਸਦੇ ਆ ਆਹ ਚੀਜ਼ਾਂ ਹੁੰਦੀਆਂ ਆ, ਉਹ ਇੱਕ ਅੱਧੇ ਨਾਲ ਹੋ ਜੂਗੀ, 2 ਨਾਲ ਹੋ ਜੂਗੀ, ਸਾਡੇ ਬੱਚਿਆਂ ਨਾਲ ਨਹੀਂ ਹੋਣੀ। ਯੂ ਨੋ ਦੇ ਆਰ ਟੋਟਲ ਇਨ ਡਿਨਾਇਲ। ਯਾ ਭੈਣ ਜੀ, ਤੁਹਾਡੀ ਹੁਣ ਆਵਾਜ਼ ਆ ਗਈ? ਹਾਂਜੀ ਬਲਵਿੰਦਰ ਕੌਰ। ਹਾਂਜੀ, ਸੁਣਦਾ ਹੁਣ ਮੇਰੀ ਆਵਾਜ਼? ਹਾਂਜੀ, ਉਹ ਤੁਹਾਨੂੰ ਚੇਤਾ ਹੋਣਾ ਸਿੱਖ ਕਾਉਂਸਲ ਦੇ ਗੁਰਮੇਲ ਸਿੰਘ ਕੰਡੋਲਾ ਗਏ ਸੀ, ਪਤਾ ਨਹੀਂ ਮੋਹਨ ਸਿੰਘ ਤੁਹਾਡੇ ਨਾਲ ਗਏ ਸੀ ਉਦੋਂ ਇੰਡੀਆ। ਹਾਂਜੀ। ਹੋਮ ਆਫਿਸ ਵਾਲਿਆਂ ਨੇ ਇਹਨਾਂ ਨੂੰ ਫੰਡਿੰਗ ਦਿੱਤੀ ਸੀ ਕਿ ਤੁਸੀਂ ਜਾ ਕੇ ਸਟੂਡੈਂਟਸ ਨੂੰ ਕਹੋ ਕਿ ਤੁਸੀਂ ਲੀਗਲ ਵੇ ਆਵੋ, ਤੁਸੀਂ ਇਲੀਗਲ ਵੇ ਨਾ ਆਵੋ, ਤੁਸੀਂ ਇੱਥੇ ਆ ਕੇ ਫਸ ਜਾਣੇ ਪ੍ਰੋਬਲਮ ਦੇ ਵਿੱਚ, ਹਨਾ? ਨਹੀਂ, ਉਹ ਆਉਂਦੇ ਤਾਂ ਲੀਗਲੀ ਆ, ਵੀਜ਼ੇ ਲੈ ਕੇ ਆਉਂਦੇ ਆ, ਉਹ ਆਈਲੈਟਸ ਕਰਕੇ ਆਉਂਦੇ ਤਾਂ ਲੀਗਲੀ ਆ। ਹਾਂਜੀ, ਤੇ ਉਦੋਂ ਆਪਣੇ ਹੀ ਇੱਕ ਬੰਦੇ ਨੇ ਕਹਿਤਾ ਉਹਨਾਂ ਨੂੰ ਆਖੇ ਇਹ ਹੌਲੀਡੇ ਕਰਨ ਗਏ ਆ ਪੈਸੇ ਲੈ ਕੇ ਹੋਮ ਆਫਿਸ ਦੇ, ਇਨਸਟੈਡ ਆਫ ਇਨਕਰੇਜਿੰਗ them ਉਹਨਾਂ ਨੂੰ ਡਿਸਕਰੇਜ ਕੀਤਾ ਕਿ ਤੁਸੀਂ ਕਿਉਂ ਜਾ ਕੇ ਉੱਥੇ ਪਬਲਿਸਿਟੀ ਕਰਦੇ ਆ ਕਿ ਤੁਸੀਂ ਰਾਈਟ ਵੇ ਆ ਸਟੂਡੈਂਟਸ ਨੂੰ ਭੇਜੋ ਆਪਣੇ ਬੱਚਿਆਂ ਨੂੰ ਉੱਥੇ। ਤੇ ਕਿਸੇ ਨੇ ਮੈਨੂੰ ਨਾ ਇੱਕ ਐਗਜ਼ਾਮਪਲ ਦਿੱਤਾ ਕਿ ਉਹਦਾ ਮਾਮੇ ਦਾ ਮੁੰਡਾ ਉਹਨਾਂ ਦੀ ਮਿਹਨਤ ਕਰਦਾ ਸੀ ਕਿ ਮੈਨੂੰ ਤੁਸੀਂ ਲੈ ਜਾਓ UK ਆਪਣੇ ਨਾਲ, ਹਨਾ? ਤੇ ਉਹ ਕਹਿੰਦਾ ਦੇਖ ਬੇਟਾ ਮੇਰੇ ਕੋਲ 2 ਪੈਨਸ਼ਨਸ ਆ, ਮੈਂ ਤੈਨੂੰ ਇੱਕ ਪੈਨਸ਼ਨ ਦੇ ਦਿੰਦਾ, ਤੂੰ ਇੱਥੇ ਹੀ ਪੜ੍ਹ ਲਾ, ਉੱਥੇ ਬਹੁਤ ਹਾਰਡ ਆ ਲਾਈਫ ਬਾਹਰ, ਹਨਾ? ਤੇ ਉਹਨਾਂ ਦੇ ਮਾਮੇ ਦੇ ਮੁੰਡੇ ਨੇ ਉੱਥੇ ਪੜ੍ਹ ਲਿਆ ਇੰਡੀਆ, ਕਹਿੰਦੇ ਉਹਦੀ ਇੰਨੀ ਸੋਹਣੀ ਨੌਕਰੀ ਲੱਗ ਗਈ, ਇੰਨਾ ਉਹ really well in Punjab, he didn't have to come out to be educated. ਉੱਥੇ ਹੁਣ ਦੇਖੋ IT ਇੰਡਸਟਰੀ ਕਿੰਨੀ ਹੈਗੀ ਇੰਡੀਆ ਦੇ ਵਿੱਚ, ਆਪਣੇ ਬੱਚੇ ਕਿਉਂ ਨਹੀਂ ਉੱਥੇ ਟ੍ਰੇਨਿੰਗ ਲੈ ਲੈਂਦੇ IT ਦੇ ਵਿੱਚ ਤੇ go and work? Actually there's a bigger plan. 83 ਤੋਂ ਬਾਅਦ ਜਿਹੜਾ ਇਨਵੈਸਟਮੈਂਟ ਆ ਨਾ ਪੰਜਾਬ ਦੇ ਵਿੱਚ ਜ਼ੀਰੋ ਆ। ਉੱਥੇ ਜਿਹੜੇ 16 ਪੜ੍ਹ ਕੇ ਵੀ ਆਪਣੇ 14 ਵੀ ਪੜ੍ਹਦੇ ਆ, ਉਹਨਾਂ ਨੂੰ ਜੌਬਾਂ ਨਹੀਂ ਮਿਲਦੀਆਂ ਉੱਥੇ। ਮੋਹਨ ਸਿੰਘ, ਜਿੱਦਾਂ ਮੈਂ ਪਹਿਲਾਂ ਡੇਟਾ ਦਿੱਤਾ ਸੀ, ਮੋਹਨ ਸਿੰਘ, there's a slight contradiction here because Punjab has got the highest proportion of inward students, international students. ਜਿੱਦਾਂ ਮੈਂ ਪਹਿਲਾਂ ਗੱਲ ਕੀਤੀ, it seems like ਪੰਜਾਬ ਦੇ ਬਾਹਰ ਜਾ ਰਹੇ ਆ ਤਾਂ ਬਾਹਰਲੇ ਪੰਜਾਬ ਚ ਆ ਰਹੇ ਆ। You know, it's a kind of crazy. And if you look at where the students are going from, they mainly will be from African countries. That's right, yeah. Any breakdown, so you're going from a very poor country into a slightly prosperous place, you know?
ਠੀਕ ਹੈ ਨਾ, ਤਾਂ ਆਪਣੇ ਉੱਠ ਕੇ ਤੇ ਦੂਜੀ ਯੂਨੀਵਰਸਿਟੀ ਨੂੰ ਜਾਂਦੇ। ਪੰਜਾਬ ਅੱਛਾ ਦੇਖੋ, ਆਪਣੇ ਬੱਚੇ ਪੰਜਾਬ 'ਚ ਕਹਿੰਦੇ ਸਾਨੂੰ ਜੌਬ ਨਹੀਂ ਮਿਲਦੇ, ਉਹ ਜਿਹੜੇ ਭਈਏ ਬਾਹਰ ਆਉਂਦੇ ਉਹ ਕੰਮ ਨਹੀਂ ਕਰਦੇ ਉੱਥੇ ਆ ਕੇ ਪੰਜਾਬ ਦੇ ਵਿੱਚ, ਉਹਨਾਂ ਨੂੰ ਤਾਂ ਜੌਬ ਮਿਲ ਜਾਂਦੇ ਆ। ਭੈਣ ਜੀ ਉਹ ਕੰਮ ਨਹੀਂ ਕਰਨਾ ਚਾਹੁੰਦੇ, ਗੱਲ ਤਾਂ ਇਹ ਹੈ ਬਾਹਰ ਦੀ ਕਮਾਈ ਤੇ ਕੰਮ ਨਹੀਂ ਕਰਨਾ ਚਾਹੁੰਦੇ। ਜਦੋਂ ਨਾ when the student fails the assignment, what happens to them then? So ਯੂਨੀਵਰਸਿਟੀਆਂ ਦਾ ਜਿਹੜਾ ਅਟੈਂਡੈਂਸ ਮੋਨੀਟਰਿੰਗ ਸਿਸਟਮ ਕਾਫੀ ਸਖਤ ਹੋ ਚੁੱਕਿਆ ਇਸ ਸਾਲ ਤੋਂ, which means every 4 weeks ਉਹ ਚੈੱਕ ਕਰਦੇ ਆ, ਕੋਰਸ ਡਾਇਰੈਕਟਰ ਨਾਲ ਜਾਂ ਜਿੰਨੇ ਉਹਨਾਂ ਦੇ ਲੈਕਚਰਰ ਪੜਾਉਣ ਵਾਲੇ ਉਹਨਾਂ ਨਾਲ ਉਹ ਚੈੱਕ ਇਨ ਕਰਦੇ ਆ ਵੀ ਸਟੂਡੈਂਟ ਆ ਰਿਹਾ ਕਲਾਸਾਂ 'ਚ, engagement ਇਹਨਾਂ ਦੀ ਹੈਗੀ ਆ। there's a way of checking if they're engaging online, so ਜੇ ਉਹ ਕਲਾਸਾਂ 'ਚ ਆਉਂਦੇ ਵੀ ਨਹੀਂ ਤੁਸੀਂ ਚੈੱਕ ਕਰ ਸਕਦੇ ਵੀ ਉਹ ਆਨਲਾਈਨ ਕੰਟੈਂਟ ਪੜ੍ਹ ਰਹੇ ਆ ਜਾਂ ਨਹੀਂ। ਉਹ ਟਿਊਟਰ ਤੇ ਹੁੰਦਾ, ਉਹਨਾਂ ਨੇ ਜਿਹੜੇ ਡੇਟਾ ਦੇ ਬੇਸਿਸ ਤੇ ਇਨਫੋਰਮੇਸ਼ਨ ਦੇਣੀ ਹੁੰਦੀ ਆ ਇੰਟਰਨੈਸ਼ਨਲ ਆਫਿਸ ਨੂੰ ਫॉर द ਯੂਨੀਵਰਸਿਟੀ ਟੂ ਸੇ ਹਾਂਜੀ ਅਸੀਂ ਸਟੂਡੈਂਟ ਨੂੰ ਮਿਲ ਰਹੇ ਆ ਜਾਂ ਉਹਨਾਂ ਨੂੰ ਆ ਦਿੱਕਤ ਆ ਰਹੀ ਆ, ਉਹ ਕਲਾਸਾਂ ਨਹੀਂ ਲਾ ਸਕਦੇ ਜੋ ਆਉਂਦੇ ਆ। ਐਂਡ ਉਹ ਮੋਨੀਟਰਿੰਗ ਸਿਸਟਮ ਦਾ ਇਹੀ ਮਤਲਬ ਦਾ ਵੀ ਜੇ ਉਹ ਸਟੂਡੈਂਟ 12 ਹਫ਼ਤਿਆਂ ਤੱਕ ਨਹੀਂ ਆ ਰਿਹਾ ਕਲਾਸਾਂ 'ਚ, ਅਸਾਈਨਮੈਂਟ ਨਹੀਂ ਪਾਸ ਕਰ ਰਿਹਾ, the university can cancel their sponsorship or they can terminate them from the degree. ਹਾਂਜੀ ਮੋਹਨ ਸਿੰਘ ਜੀ, ਹਾਂਜੀ ਓਕੇ, ਹੁਣ ਆਪਾਂ ਕੋ 5-7 ਮਿੰਟ ਲੱਗੇ। ਹੁਣ ਅਸੀਂ ਅਗਲੇ ਹਫਤੇ ਜਲੂਸ ਕਰਨਾ ਲੰਡਨ ਦੇ ਵਿੱਚ, ਠੀਕ ਆ, ਭਾਰਤ ਸਰਕਾਰ ਨੇ ਸਾਡੇ ਨਾਲ ਬਹੁਤ ਜ਼ੁਲਮ ਕੀਤਾ ਜ਼ੁਲਮ, ਆਪਾਂ ਇਹਦਾ ਇਨਸਾਫ ਲੈਣਾ। that's without ਜਿਹੜਾ ਸਾਡੇ ਤੇ ongoing ਜੈਨੋਸਾਈਡ ਹੋ ਰਹੀ ਆ, ਉਹਦੇ ਵੀ ਇਹ ਸਾਡਾ ਇੱਕ ਜੈਨੋਸਾਈਡ ਆ। ਮੈਂ ਕਹਿੰਦਾ ਜਿਹੜੀ ਬ੍ਰੇਨ ਡਰੇਨ ਸਾਡੀ ਜਾ ਰਹੀ ਆ, ਸਾਡੀਆਂ ਬੱਚੀਆਂ ਦਾ ਸ਼ੋਸ਼ਣ ਹੋ ਰਿਹਾ, ਇਹ ਵੀ ਇੱਕ ਕੌਮ, ਤੁਹਾਡੀ ਕੌਮ ਨੂੰ ਖਤਮ ਕਰਨ ਵਾਸਤੇ ਵੀ ਇਹ ਕਿ ਵੀ ਇਹਦੇ ਤੇ ਕੋਈ ਧਿਆਨ ਨਹੀਂ ਦਿੰਦਾ। ਦੇਖੋ ਤੁਸੀਂ ਦੇਖ ਲਓ 84 ਤੋਂ ਬਾਅਦ ਨਸ਼ੇ 1100% ਨਸ਼ੇ ਥਾਣੇ ਖੁੱਲੇ ਆ, ਚਿੱਟਾ ਉੱਥੇ ਵਿਕਦਾ, ਹੋਰ ਸਟੇਟਾਂ ਵਿੱਚ ਹੈ ਨਹੀਂ, ਪੰਜਾਬ ਦੇ ਵਿੱਚ ਬ੍ਰੇਨ ਡਰੇਨ ਹੋ ਰਹੀ ਆ। ਜਿਹੜਾ ਨੁਕਸਾਨ ਪੰਜਾਬ ਦਾ on a daily basis ਹੋ ਰਿਹਾ, within 25 years time you won't even recognize ਪੰਜਾਬ। ਕਰਨਾ ਕੀ ਅਸੀਂ ਲਾਸਟ ਥੋੜੇ ਮਿੰਟ ਕੀ ਕਰੀਏ? and you know what, ਜਦੋਂ ਆਪਾਂ ਕੋਈ ਜਿਹੜੇ ਥਿੰਕ ਟੈਂਕ ਆ ਬਣਾਉਣੇ ਵੀ ਆ, ਮਤੇ ਵੀ ਬਹੁਤ ਪਾਸ ਹੁੰਦੇ ਆ, ਪਰ ਕੋਈ ਵੀ ਮਤਿਆਂ ਤੇ ਪੈਰਾ ਨਹੀਂ ਦਿੰਦਾ। ਆਪਾਂ ਹਨਾ ਅੱਜ ਇਹ ਇਸ਼ੂ ਰੇਜ਼ ਕੀਤਾ ਆ, ਤੁਸੀਂ ਇਹ ਦੇਖ ਲਓ 3-4 ਵੀਕਾਂ 2 ਮਹੀਨੇ ਪਹਿਲੋਂ ਆਪਣੇ ਕੀ ਸਿੰਘ ਦਾ ਨਾਮ ਸੀ, ਅੰਮ੍ਰਿਤਪਾਲ ਦਾ ਕਿੰਨਾ ਵੱਡਾ ਇਸ਼ੂ ਸੀ, 2-3 ਵੀਕਾਂ ਵਿੱਚ ਹੁਣ ਕੋਈ ਇਹਦੀ ਗੱਲ ਨਹੀਂ ਕਰਦਾ। We get excited very quickly and then we get depleted very quickly. ਸ਼ੁਰੂ ਹੋ ਜਾਂਦੇ ਨੇ ਚੀਜ਼ਾਂ ਆ ਵੀ ਇਦਾਂ ਹੀ ਇਸ਼ੂ ਹੋਣਾ। ਅੱਜ ਆਪਾਂ ਡਿਸਕਸ ਕਰ ਲਈ, ਇਟਸ ਇਨ ਆਵਰ ਮਾਈਂਡ, we actually we want what we really thinking about it. That is the problem. We don't follow things. और कितने मते पास हो रहे किसी सफर आपको पूरे बने सकते कितने मते पास मतलब ਅੱਛਾ ਮੋਹਨ ਸਿੰਘ, ਤੁਹਾਡੀ ਆਵਾਜ਼ ਨਹੀਂ ਆਉਂਦੀ ਵਾਲੀ। ਭੈਣ ਜੀ ਮੈਂ ਤੁਹਾਡੇ ਤੋਂ ਕਿਉਂਕਿ ਹੁਣ ਆਪਾਂ ਰੱਖੋ ਆ ਜਿਹੜੀ ਐਲਸਪਿਥ ਹੇਵਰ ਸੈਂਟਰ ਜਿਨ੍ਹਾਂ ਨੇ ਰਿਸਰਚ ਕੀਤੀ ਸੀ, ਜਿਹੜੀ ਆਰਟੀਕਲ ਆਪਾਂ ਸ਼ੁਰੂ ਕੀਤੀ ਹੈ ਨਾ, ਹਾਂਜੀ, ਉਹਨਾਂ ਤੇ ਕਹਿੰਦੇ ਕਾਫੀ ਉਹਨਾਂ ਤੋਂ ਹੀ ਥ੍ਰੈਟਸ ਬਹੁਤ ਮਿਲਦੇ ਆ। ਇਨਫੈਕਟ ਇਟਸ ਵੈਰੀ ਡਿਫਿਕਲਟ ਟੂ ਕੰਟੈਕਟ them because they have to secure themselves. ਸੋ ਜਿਹੜੇ ਕੰਮ ਕਰਦੇ ਵੀ ਇਹਦੇ ਤੇ ਐਕਟੀਵਿਟੀ ਦੇ ਵਿੱਚ, ਉਹਨਾਂ ਨੂੰ ਵੀ ਸੇਫਟੀ ਹੈ ਨਹੀਂ। ਹੁਣ ਕੀ ਕਰੀਏ? ਕੀ ਉਹਨਾਂ ਨੂੰ ਵੀ ਡਰ ਜਿਹੜੇ ਕੰਮ ਕਰਦੇ ਉਹਨਾਂ ਨੂੰ ਵੀ ਡਰ ਹੁੰਦਾ ਨਾ, ਤੇ ਉਹ ਫਿਰ ਉਹਨਾਂ ਨੂੰ ਵੀ ਕੰਟੈਕਟ ਕਰਨਾ। ਪਰ ਆਮ ਸ਼ੋਰ ਦੇ ਡੂ ਗੁੱਡ ਵਰਕ देयर in Canada, whatever they're doing over there, but they're highlighting the issue, which is a good thing. but ਇਹ ਸਿਰਫ ਇਹਨਾਂ ਨੇ ਨਹੀਂ ਹਾਈਲਾਈਟ ਕੀਤਾ। ਇੱਕ ਹੋਰ ਵੀ ਪ੍ਰੋਗਰਾਮ ਆਉਂਦਾ ਹੈ ਆਪਣੇ ਫੇਸਬੁੱਕ ਤੇ, ਆਪਣਾ ਬੰਦਾ ਕਈ ਵਾਰੀ ਕੁੜੀਆਂ ਆਪਣੇ ਕੈਨੇਡਾ ਦੇ ਵਿੱਚ ਕੁੜੀਆਂ ਉਹਦੇ ਤੋਂ ਟੀਵੀ ਤੇ ਰਿੰਗ ਕਰਦੀਆਂ, ਉਹ ਰੋਂਦੀਆਂ ਹੁੰਦੀਆਂ ਉਹਦੇ ਕੋਲ ਆਪਣੇ ਪ੍ਰੋਬਲਮ ਦੱਸ ਕੇ, ਹਨਾ, ਕਿ ਕਿੱਦਾਂ ਉਹ ਫਸ ਗਈਆਂ ਆ। ਤੇ ਸੋ ਇਹ ਸੁਣ ਕੇ ਕਈ ਵਾਰੀ ਦਿਲ ਬੜਾ ਖਰਾਬ ਹੁੰਦਾ ਕਿ ਇਹ ਆਪਣੇ ਬੰਦੇ ਆਪਣੇ ਬੰਦਿਆਂ ਨਾਲ ਕਿਉਂ ਏਦਾਂ ਕਰ ਰਹੇ ਆ। ਪਹਿਲਾਂ ਹੁੰਦਾ ਸੀਗਾ ਕਿ ਜਿਹੜੀ ਇੱਕ ਧੀ ਆ ਤੁਹਾਡੀ, ਉਹ ਸਾਰੇ ਪਿੰਡ ਦੀ ਧੀ ਆ, ਸਾਰਿਆਂ ਦੀ, ਸਾਰੇ ਲੁੱਕ ਆਫਟਰ ਕਰਦੇ ਸੀ ਉਹਦੇ, ਹਨਾ। ਤੇ ਹੁਣ ਕੋਈ ਕੇਅਰ ਨਹੀਂ ਕਰਦਾ, ਇਕੱਲੀ ਆ ਜਾਂਦੀ ਆ ਤੇ ਪ੍ਰੋਬਲਮ ਚ ਪੈ ਜਾਂਦੀ ਆ। ਫਿਰ ਭੈਣ ਜੀ ਇਹ ਬਹੁਤ ਵਧੀਆ ਅਪਾਇੰਟਮੈਂਟ ਨਿੰਮ ਤੇ, ਕਿਉਂਕਿ ਸਾਡਾ ਸਮਾਂ ਥੋੜਾ ਨਿੰਮ, ਇਹ ਭੈਣ ਜੀ ਨੇ ਗੱਲ ਰੱਖੀ ਵੀ ਪਹਿਲੀਆਂ ਚ ਮੈਨੂੰ ਚੇਤਾ ਜਦੋਂ ਅਸੀਂ ਯੰਗ ਸੀਗੇ
ਤਾਂ ਸਾਡੀ ਚ ਇੱਕ ਐਕਸਟੈਂਡਡ ਫੈਮਿਲੀ ਨੈਟਵਰਕ ਹੁੰਦੀ ਸੀ, ਇੱਕ ਜ਼ਿੰਮੇਵਾਰੀ ਸੀ, ਆਲ ਦ ਸਟਰੀਟ ਯੂਸ ਲੁੱਕ ਆਊਟ ਫॉर ਈਚ ਅਦਰ। ਹੁਣ ਜਿਹੜੇ ਆਉਂਦੇ ਇੰਡੀਆ ਤੋਂ ਸਟੂਡੈਂਟ, ਉਹਨਾਂ ਦਾ ਨਾ ਤਾਂ ਕੋਈ ਪੇਂਡੂ ਨਾ ਕੋਈ ਰਿਸ਼ਤੇਦਾਰ ਵੀ ਕਹਿੰਦੇ ਅਸੀਂ ਨਹੀਂ ਕਰ ਰੱਖਦੇ ਨਹੀਂ ਉਹਨਾਂ ਨੂੰ, ਆਉਂਦੇ ਇਟਸ ਲਾਈਕ ਹੋਮਲੈਸਨੈਸ। Yeah, I think ਸਭ ਤੋਂ ਅਸੀਂ ਗੱਲ ਕੀਤੀ ਨਾ ਵੀ ਸਾਨੂੰ ਚੈਲੰਜ ਕਿੱਥੇ ਆ ਰਿਹਾ ਤੇ ਸੋਲੂਸ਼ਨ ਕਿੱਥੋਂ ਲੱਭਣਾ, ਮੈਂ ਸਮਝੀ ਕਿ ਚੈਲੰਜ ਸਾਨੂੰ ਆਪਣੀ ਕਮਿਊਨਿਟੀ ਚੋਂ ਸਭ ਤੋਂ ਜ਼ਿਆਦਾ ਆ ਰਿਹਾ, ਨਾ ਕਿ external support services। and ਮੈਂ ਇੱਕ ਐਗਜ਼ਾਮਪਲ ਸ਼ੇਅਰ ਕਰ ਸਕਦੀ, ਇੱਕ ਬੱਚੀ ਸੀ ਸਟੂਡੈਂਟ ਪੰਜਾਬ ਤੋਂ, ਮੈਂ ਜਦੋਂ ਉਹਦੇ ਨਾਲ ਗੱਲਬਾਤ ਕਰ ਰਹੀ ਸੀ, ਉਹਨੇ ਇਹ ਮੈਨੂੰ ਜਵਾਬ ਦਿੱਤਾ ਸੀ ਵੀ ਦੇਖੋ ਮੈਂ ਰਿਸ਼ਤੇਦਾਰਾਂ 'ਚ ਰਹਿੰਦੀ ਹਾਂ, ਜੋ ਮੇਰੇ ਰਿਸ਼ਤੇਦਾਰ ਫੈਮਿਲੀ ਕਹੂਗੀ ਮੈਨੂੰ ਉਹੀ ਕਰਨਾ ਪਊਗਾ। ਸੋ ਸਮਟਾਈਮਸ ਉਹਨਾਂ ਤੇ ਪ੍ਰੈਸ਼ਰ ਵੀ ਹੁੰਦੇ, ਜੇ ਉਹਨਾਂ ਦੇ ਨਾਲ ਪਰਿਵਾਰ ਆ ਤਾਂ ਉਹ ਸਹਾਇਤਾ ਕਰਨ ਦੀ ਬਜਾਏ ਉਹਨਾਂ ਦਾ ਸੰਘਰਸ਼ ਹੋਰ ਵਧਾਉਂਦੇ ਆ। ਸੋ ਦੈਟਸ ਰੀਲੀ ਇੰਪੋਰਟੈਂਟ ਆਈ ਥਿੰਕ ਟੂ ਰਿਮੈਂਬਰ। ਜਸਟ ਗੱਲਾਂ ਦਾ ਨਿਚੋੜ, you know, to conclude things, just a couple of things that have already been mentioned. I think the first one is education. It's really, really critical. I can't emphasize that enough. The second one is building trust and confidence in our children. ਸਾਨੂੰ ਇਹ ਗੱਲ ਦਾ ਖਾਤਮਾ ਕਰਨਾ ਚਾਹੀਦਾ ਕਿ ਇਹ ਚੀਜ਼ਾਂ ਨਹੀਂ ਹੋ ਰਹੀਆਂ, ਇਹ ਹੋ ਰਹੀਆਂ। We're talking about young people across the globe. This is we should wear blinkers. So unfortunately we've run out of time now, guys. We started a bit late, so I apologize for that. We've actually running over a bit. So ਆਪਾਂ ਇੱਥੇ ਸਮਾਪਤੀ ਕਰਨੀ ਆ, ਸਾਡੇ ਕੋਲ ਹੁਣ ਹੋਰ ਸਮਾਂ ਹੈ ਨਹੀਂ। ਇਹ ਔਖਾ ਸਬਜੈਕਟ ਹੈਗਾ, ਇਹਨੂੰ ਆਪਾਂ ਹੋਰ, ਮੇਰਾ ਖਿਆਲ ਮੋਹਨ ਸਿੰਘ, ਆਪਾਂ ਜਿਹੜੇ ਕਮਿਊਨਿਟੀ ਲੀਡਰ ਉਹਨੂੰ ਇਕੱਠੇ ਕਰਕੇ ਇੱਕ ਵਾਰੀ ਉਹਨਾਂ ਦੇ ਮੋਹਰੇ ਇਹ ਰੱਖੀਏ। ਹਾਂਜੀ, ਆਹ ਮੈਂ ਚੀਜ਼ ਕਹਿਣੀ ਸੀਗੀ ਕਿ ਇਸ ਚੀਜ਼ ਨੂੰ ਰੱਖੋ, ਕਿਉਂਕਿ ਬਹੁਤ ਬੱਚੀਆਂ ਦੀ ਲਾਈਫ ਖਰਾਬ ਆ। ਲੈਟਸ ਹੈਵ ਅ ਥਿੰਕ ਟਾਈਮ ਔਨ ਦਿਸ ਇਸ਼ੂ। ਬਿਲਕੁਲ, ਆਪਾਂ ਸਟੂਡੀਓ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਇਕੱਠੇ ਕਰਕੇ ਕਹੋ ਵੀ ਹੁਣ ਤੁਸੀਂ ਕਰਨਾ ਕੀ ਆ। ਸੋ ਅੱਜ ਦੇ ਪ੍ਰੋਗਰਾਮ ਤੇ ਇੱਥੇ ਸਮਾਪਤੀ। ਮਨਜੀਤ, ਆਪਾਂ ਹੁਣ ਬਹੁਤ ਧੰਨਵਾਦ ਸਾਰਿਆਂ ਦਾ ਜਿਹੜਾ ਤੁਸੀਂ, ਥੈਂਕਸ ਟੂ ਆਲ ਥ੍ਰੀ। ਸੋ ਇਹ ਔਖਾ ਸਬਜੈਕਟ ਹੈਗਾ, ਪਰ ਸਾਨੂੰ ਫਿਰ ਵੀ ਮਾਣਿਆ ਵੀ ਪੰਜਾਬ ਬ੍ਰੌਡਕਾਸਟਿੰਗ ਚੈਨਲ ਇਸ ਇਸ਼ੂ ਤੇ ਵੀ ਚਾਨਣਾ ਪਾ ਰਹੀ ਆ। ਸੋ ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਬੋਲ ਚੁੱਕ ਮਾਫ ਕਰੋ ਜੀ, ਅਗਲੇ ਹਫਤੇ ਫੇਵਰਟ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ।